जस टीवी देख रहे हो, मैं के पी सिंह टू द पॉइंट में सब का स्वागत करता हाँ। कांग्रेस का कलेष मुक्का का नाम नहीं लै रहा, रोज़ मीटिंगा हो रही, बैठक हो रही, तो उन्होंने बैठकों के विचाले की कुछ निकलता पाया। मीडिया बार बार उन्होंने सवाल करता है, पर उन्होंने सवालों के विचाले विधायक है जोड़े वह भी फसे पे है कि असी जवाब दईए कि मीडिया सामने। कैप्टन अमरिंदर सिंह का धड़ा की बोलता पाया, सवाल यह भी है कि है, पर इन्होंने सवालों के विचाले जदों प्रगट सिंह कहन बाहर आके कि कैप्टन अमरिंदर सिंह आपका सर्वे करवा लैन, तो उन्होंने पता लग जूगा कैप्टन अमरिंदर सिंह की अगवाई किन्नी कबूल करता पंजाब, यह सवाल भी अपने आप खड़ा हो जाता। सुरजीत मान जिहड़े बयान सीगे उन्होंने नाल प्रगट सिंह खड़े दिखाई देते हैं, नवजोत सिद्धू रोज़ सोशल मीडिया से वार करते पे है, तो प्रताप सिंह बाजवा का धड़ा वो आपके तरीके चलता पाया। बहुत सारे सवाल है, तो सवाल वड्डा यह पूछना चाहिए जिदे एजेंडा क्लीयर नहीं हो पा रहा, एजेंडा क्लीयर होना चाहिए, सरकार डिगनी है ज कैप्टन लाना। पहला बयान सुन लिए कांग्रेस विधायकों के की है, उस तो बाद डिबेट शुरू करते हैं। इनकी अगवाई के विच इलेक्शन नहीं लड़ना चाहिए यार, मैं तो उदन भी यही गल कही सी, होर की है, नहीं लड़नी चाहिए। तुसी मर दियो कि दिल्ली का तो एक मिनट बोलन दो यार, बोलन दे जी। मैं तो हमेशा यही गल कहना, हां जी, मैं तो देखो उठे भी तो गल कही सी कि अपना सर्वे ये आप करा लेना, जे सर्वे करा लेंगे तो पता लग जाऊगा। आपको लगता है कि यदि चुनाव जो है कैप्टन की अगवाई में लड़ा जाएगा तो नुकसान होगा कांग्रेस को? और क्या होगा, हम रामायण थोड़ी पढ़ रहे हैं यार, तो वही कर रहे हैं। नंबर तो देती है जनता, नंबर देने वाला मैं कोई है नहीं, पर जे असी कम्मां दी तर्जबानी देखिए, कम्मां दा सिस्टम देखिए, जो पंजाब दे लोकां दी आवाज़ है, क्योंकि पंजाब दे लोकां दे मुताबक असी गल करनी। हुण मैं तुसीं कहता, मैं कहता जी मैं 10 चो 10 दिंदा, साढ़े बथेरे एम एल ए होणगे जिहड़े 10 चो 10 देणगे, पर नहीं यार आत्मा नहीं कहिंदी, किवें देती है। असी तो जिहड़े लोग ने लोगों की आवाज़ा, जो लोग नंबर दे रहे हैं, धमाण अफ दिल वो नंबर नहीं दे, लोगों वाले नंबर मैं दे रहा। लोग ये कहते हैं कि तुहाडी सरकार फेल हुई है, ये नंबर का अंदाजा तुसीं आप ला लो। इस डिबेट के वड्डा सवाल असीं ये पुछांगे कि पंजाब विच कांग्रेस अते कैप्टन सरकार का असल च संकट है की है। इस सवाल पर बहस होगी, पैनल साडा मौजूद होना, तुहाडा तारफ करा रहे फटाफट, तो उस तो बाद डिबेट शुरू करते हैं। मालवीन सिंह माली पोलीटिकल कमेंटर तौर पर विचरते हैं, तो अक्सर वड्डी वड्डी पोस्टा लई जाने जाते हैं, सोशल मीडिया से बहुत पोस्टा पाते हैं, माली साहब अजकल ज़्यादा पा रहे हैं। माली साहब तुहाडा बहुत स्वागत है। राणा बलजीत सिंह चहल कांग्रेस स्पोक्सपर्सन है, पर जिहड़ा कैप्टन अमरिंदर सिंह का बाकी धड़ा उसको ज़्यादा ये रीप्रजेंट करते। राणा बलजीत सिंह चहल तुहाडा बहुत स्वागत है। हरीश राय टांडा श्रोमणी अकाली दल के स्पोक्सपर्सन है, तो फॉर्मर CPS ने, तो बड़े मशहूर वकील वजो जाने जाते हैं, तो हरीश राय टांडा की राय की है वह समझने की कोशिश करेंगे। श्रोमणी अकाली दल स्पोक्सपर्सन है टांडा साहब, तुहाडा बहुत स्वागत है। नील गर्ग आम आदमी पार्टी स्पोक्सपर्सन है, तो बठिंडे तो बैठे है, तो बठिंडे सियासत जी होर तरीके तपती है, उन्हें समझने की कोशिश करा कि आम आदमी पार्टी की राय है। नील गर्ग जी तुहाडा बहुत स्वागत है। सब तो पहला सवाल राणा बलजीत सिंह चहल तुहानू करना चाहूंगा। राणा बलजीत सिंह चहल सर, असल एजेंडा तुहाडा है की है? अज एजेंडा क्लीयर करके डिबेट करनी है सर, लोग बहुत उलझण में फसे हुए हैं, तो कैप्टन अमरिंदर सिंह नूं लाउणा है जां सरकार डिगनी है, दोनों काम इकट्ठे करने हैं? KP साहब, ना तो साडा एजेंडा सरकार डिगण दा, ना साडा एजेंडा कैप्टन साहब नूं लाउण दा, साडा एजेंडा इक्को इक है, आपदी पार्टी नूं बचाउण दा। क्योंकि पिछले 10 सालां दे जिस तरह अकाली दल भाजपा ने रल के पंजाब नूं लुटिया कुटिया ते आपदे घर भरे, ते इन्हां दे राज दे विच सब तों वड्डा इक कांड होया सी श्री गुरु ग्रंथ साहिब दी PFP वाला, जिहड़ा 2007 दे विच बाबे ने सवांग रचिया सी, उस तो बाद बाबे दी फिल्म रिलीज होई। कृपा करके सर बाबा ना कहो सर, इस मंच ते बाबा ना कहो, कृपा करके साडे लई ओह बाबा नहीं है। नहीं नहीं नहीं, साध कह दने आ, चलो साडे लई तां मैं तां अजे शायद तुसी तां दोषी बलात्कारी कातल ए आहो। हां बोलो अजे KP साहब, तुसी तां हुण कहण लगे होंगे अस तां उदों दी कह रहे आ जदों तां उहने ओह जो आपदा पोशाक जी पाई सी, है तां साध ही उस। दूसरी गल यह भी जिस वेले पूरे दे साध संगत उपर गोली चली सी, उस तो बाद इलैक्शन अनाउंस हो गए, ते इलैक्शन अनाउंस होण तो बाद कैप्टन अमरिंदर सिंह ने हाथ दे विच गुटका साहब फड़ के, जिहड़ा गुटका साहब हाथ च फड़िया सी उह कांग्रेस पार्टी का कोई फैसला नहीं सी, उह इंडिविजुअल कैप्टन अमरिंदर सिंह ने फड़ के तख्त श्री दमदमा साहब निहत्त करके यह सहुं खाधी सी कि जदों मेरी सरकार आ गई मैनू पता जिन्हां ने बेअदबी करवाई है उहदा राह बादल पिंड बनी जांदा, ते उहनां दोषियां नूं मैं सजा दिऊंगा। हुण किते ना किते आके जदों सरकार दा इन्ना हरीश राय टांडा अकाली दल नूं की समझ आ रहा है, कांग्रेस दे जिहड़े बागी नुमाइंदे है इह चाहुंदे की असल विच? सर लोग बड़े कन्फ्यूज़ है, पंजाब दे लोग कह रहे आ पंजाब दीआं समस्यां वाला ध्यान दो, इहनां दा आपदा कलेश नहीं मुकदा पिया। हरीश राय टांडा
केपी साहब मेरी गल पूरी हो गई। मैं आ रहा राणा चहल आ रहा वापस आ रहा थोड़े को आ रहा। हाँ जी टांडा साहब, कांग्रेस पार्टी ने एक बहुत बड़ा फॉल्सहुड से अपनी सरकार बनाई सी। ठीक कह रहे हैं कि गुटका फड़ के कैप्टन साहब ने बहुत बड़ा झूठ बोलिया सी। जिहड़ियां कमिटमेंट्स कीतियां सीगियां कमिटमेंट्स ना निभाण योग सी ना निभा सकते सी। नशे की गल करते सी, नशा अगे नालों चार गुणा इन्हां दे एमएलए नशा बेचते रहे पेंडेमिक च। सत एमएलए ते ईडी की रिपोर्ट है, एक मंत्री ते एक एमपी ते ਉਹ ਦੱਬੀ ਹੋਈ ਹੈ ਇਹਨਾਂ ਨੇ ਰਿਪੋਰਟ। ਇਹਦੇ ਇਲਾਵਾ ਜਿੰਨਾ ਝੂਠ ਤੂਫਾਨ ਅਕਾਲੀ ਦਲ ਤੇ ਫੈਲਾ ਕੇ ਇਹਨੇ ਇਲੈਕਸ਼ਨ ਜਿੱਤੀ, ਅੱਜ 4.5 ਸਾਲ ਬਾਅਦ ਇਹਨਾਂ ਦੇ ਵਿੱਚ ਹੁਣ ਵਾਰ ਸਕਸੈਸ਼ਨ ਦੀ ਸ਼ੁਰੂ ਹੋ ਗਈ, ਕਿਉਂਕਿ ਕੈਪਟਨ ਸਾਹਿਬ ਨੇ ਇੱਕ ਹੋਰ ਝੂਠ ਬੋਲਿਆ ਸੀ ਕਿ ਮੇਰੀ ਆਖਰੀ ਇਲੈਕਸ਼ਨ। ਹੁਣ ਕੈਪਟਨ ਸਾਹਿਬ ਕਹਿੰਦੇ ਕਿ ਮੈਂ ਹਲੇ ਸੇਵਾ ਹੋਰ ਕਰਨੀ ਹੈ। 4.5 ਸਾਲ ਜਿਹੜੀ ਲੁੱਟ ਦੀ ਸੇਵਾ ਕੀਤੀ ਹੈ, ਕੁੱਟ ਦੀ ਸੇਵਾ ਕੀਤੀ ਹੈ, ਜੋ ਧੱਕੇ ਲੋਕਾਂ ਨਾਲ ਕੀਤੇ ਆ ਹਲੇ ਘੱਟ ਰਹਿ ਗਏ, ਹਲੇ ਹੋਰ ਕਰਨੇ। ਉਹਨੇ ਸਾਰੇ ਦੇ ਸਾਰੇ ਜਿਹੜੀ ਸੈਕਿੰਡ ਰੰਗ ਲੀਡਰਸ਼ਿਪ ਹੈ, ਇੱਕ ਦੂਜੇ ਦੀ ਲੱਤਾਂ ਖਿੱਚਣ ਲੱਗੇ ਹੋਏ ਆ ਕਿ ਕੌਣ ਕੈਪਟਨ ਦੇ ਬਾਅਦ ਆ ਲੜਾਈ ਹੈ। ਇਹਨਾਂ ਨੇ ਅੱਜ ਤੱਕ ਡਿਲੀਵਰ ਕੁਛ ਨਹੀਂ ਕੀਤਾ। ਹੁਣ ਇਹਨਾਂ ਨੂੰ ਲੱਗਦਾ ਆਉਣ ਵਾਲਾ ਸਮਾਂ ਹਸਟਿੰਗ ਚ ਜਾਣਗੇ ਤੇ ਲੋਕਾਂ ਦਾ ਮਗਰ ਲੱਗਣਾ ਨਹੀਂ। ਹੁਣ ਉਹ ਜਿਹੜੀ ਤੜਫ ਹੈ, ਉਸ ਤੜਫ ਦਾ ਅਸਰ ਹੈ ਜਿਹੜਾ ਆਪਸ ਚ ਛਿਤਰੋ ਛਿਤਰੀ ਹੋਇਆ ਹੋਇਆ, ਮੈਨੂੰ ਮੈਨੀ ਹੋਇਆ। ਨਹੀਂ ਟਾਂਡਾ ਸਾਹਿਬ, ਤੁਹਾਨੂੰ ਇਉਂ ਲੱਗਦਾ ਕਿ ਇਹ ਸਰਕਾਰ ਡਿੱਗਣਾ ਚਾਹ ਰਿਹਾ ਜਾਂ ਅਗਲੀ ਇਲੈਕਸ਼ਨ ਦੀ ਤਿਆਰੀ ਕਰਦੇ ਪਏ? 2022 ਵਿੱਚ ਪੰਜਾਬ ਕਾਂਗਰਸ ਦਾ ਚਿਹਰਾ ਕਿਹੜਾ ਹੋਵੇਗਾ? ਇਹ ਕਿਸੇ ਦੇ ਵਿੱਚ ਗੁੱਟਿਆਂ ਚ ਦਮ ਨਹੀਂ ਹੈ ਸਰਕਾਰ ਡੇਗ ਲੈ। ਇਹ ਸਭ ਬਾਹਰ ਬੈਠ ਕੇ ਮੈਨੂੰ ਮੈਨੀ ਹੁੰਦੇ ਆ, ਕੱਖ ਕਰਨ ਯੋਗ ਨਹੀਂ ਹੈ ਸਾਰੇ ਜਿੰਨੀ ਇਹਨਾਂ ਦੀ ਲੀਡਰਸ਼ਿਪ ਹੈ। ਇਹਨਾਂ ਨੂੰ ਹਾਲੇ ਤੀ ਇਹ ਨਹੀਂ ਪਤਾ ਕਿ ਸਿੱਧੂ ਨੂੰ ਵਿੱਚ ਰੱਖਣਾ ਕਿ ਸਿੱਧੂ ਨੂੰ ਕੱਢਣਾ, ਹਾਲੇ ਤਾਂ ਆਪਸ ਚ ਹੀ ਲੜਦੇ ਆ। ਠੀਕ ਠੀਕ ਰਾਣਾ ਜੀ, ਚੱਲ ਹਾਂ ਬੋਲੋ, ਕੀ ਕਹਿ ਰਹੇ ਸੀ? ਮੇਰੀ ਗੱਲ ਪਹਿਲਾਂ ਵਾਲੀ ਪੂਰੀ ਹੋ ਗਈ ਸੀ ਕੇਪੀ ਸਾਹਿਬ ਜਿਹੜੀ ਮੈਂ ਬੋਲੋ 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 ਤੁਸੀਂ ਪੂਰੀ ਕਰ ਲਓ, ਪੂਰੀ ਕਰ ਲਓ, ਤੁਹਾਡੀ ਆਵਾਜ਼ ਕੱਟ ਗਈ ਸੀ ਵਿੱਚੋਂ, ਬੋਲੋ। ਸੋ ਮੇਰੇ ਕਹਿਣ ਦਾ ਮਤਲਬ ਸੀ ਜਦੋਂ ਕੋਟਕਪੂਰੇ ਵਾਲੀ ਫਾਇਰਿੰਗ ਹੋਈ ਸੀ, ਉਸ ਤੋਂ ਬਾਅਦ 1.5 ਸਾਲ ਬਾਅਦ ਇਲੈਕਸ਼ਨ ਆ ਗਏ ਤੇ ਕੈਪਟਨ ਅਮਰਿੰਦਰ ਸਿੰਘ ਨੇ ਤਲਵੰਡੀ ਸਾਬੋ ਦੇ ਵਿੱਚ ਗੁਟਕਾ ਸਾਹਿਬ ਹੱਥ 'ਚ ਫੜ ਕੇ, ਜਿਹੜਾ ਕਿ ਕਾਂਗਰਸ ਪਾਰਟੀ ਦਾ ਕੋਈ ਫੈਸਲਾ ਨਹੀਂ ਸੀ, ਉਹ ਕੈਪਟਨ ਅਮਰਿੰਦਰ ਸਿੰਘ ਦਾ ਇੰਡੀਵਿਜੁਅਲ ਫੈਸਲਾ ਸੀ, ਦਮਦਮਾ ਸਾਹਿਬ ਬੰਨੀ ਕਰਕੇ ਕਿਹਾ ਸੀ ਕਿ ਮੈਨੂੰ ਪਤਾ ਜਿੰਨਾ ਕਿ ਬੇਅਦਬੀ ਕਰਵਾਈ ਆ ਉਹਦਾ ਰਾਹ ਬਾਦਲ ਪਿੰਡ ਬੰਨੀ ਜਾਂਦਾ ਤੇ ਉਹਦੀਆਂ ਪੈੜਾਂ ਸਰਸੇ ਬੰਨੀ ਵੀ ਜਾਂਦੀ। ਪਰ ਅੱਜ ਸਾਡੀ ਕੈਪਟਨ ਸਾਹਿਬ ਨੂੰ ਇਹੀ ਮੰਗ ਆ, ਅਸੀਂ ਕੋਈ ਲੀਡਰਸ਼ਿਪ ਚੇਂਜ ਕਰਨ ਦੀ ਗੱਲ ਨਹੀਂ ਕਰਦੇ, ਅਸੀਂ ਸਿਰਫ ਇਹ ਗੱਲ ਕਹਿੰਦੇ ਕੈਪਟਨ ਸਾਹਿਬ ਜਦੋਂ ਤੁਹਾਨੂੰ ਪਤਾ ਸੀ ਕਿ ਬੇਅਦਬੀ ਜਿੰਨਾ ਨੇ ਕਰਵਾਈ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਤੇ ਦੂਸਰਾ ਸਭ ਤੋਂ ਵੱਡਾ ਮੁੱਦਾ ਸੀਗਾ ਨਸ਼ੇ ਦਾ, ਨਸ਼ੇ ਵਾਲੇ ਲਿਫਾਫੇ ਅਜੇ ਤਾਂ ਇਹ ਹਾਈ ਕੋਰਟ ਦੇ ਚ ਬੰਦ ਪਏ ਆ, ਚੈਟੋਪਾਧਿਆ ਦੀ ਰਿਪੋਰਟ ਹੋ ਗਈ ਚਾਹੇ ਕਿਉਂਕਿ 10 ਸਾਲ ਦੇ ਰਾਜ ਦੇ ਵਿੱਚ ਸਾਨੂੰ ਪਤਾ ਅਸੀਂ ਆਪਦੇ ਪਿੰਡੇ ਤੇ ਹੰਡਾਈਆਂ ਲੰਬੀ ਹਲਕੇ ਦੇ ਵਿੱਚ ਬਹਿ ਕੇ ਹੰਡਾਈਆਂ, ਕਿਵੇਂ ਪਾਰਟੀ ਲਿਆਂਦੀ ਸੀ, ਖਤਮ ਹੁੰਦੀ ਪਾਰਟੀ ਅਸੀਂ ਨਹੀਂ ਦੇਖ ਸਕਦੇ। ਤੇ ਸਭ ਤੋਂ ਵੱਡੀ ਅਸੀਂ ਗੁਰੂ ਨੂੰ ਕੀ ਮੁੱਖ ਦਿਖਾਵਾਂਗੇ? ਜੇ ਅਸੀਂ ਗੁਰੂ ਦੀ ਕਿਰਪਾ ਸਦਕਾ ਉਹਨਾਂ ਦੋਸ਼ੀਆਂ ਨੂੰ ਅੰਦਰ ਨਾ ਕਰਵਾ ਸਕੇ ਤਾਂ ਲਾਣ ਤਾਂ ਸਾਡੀ ਇਹੋ ਜਿਹੀ ਸਿਆਸਤ ਕਰਨ ਤੇ। ਠੀਕ ਠੀਕ ਨੀਲ ਗਰਗ, ਤੁਹਾਨੂੰ ਇਹਨਾਂ ਦੀ ਸਿਆਸਤ ਸਮਝ ਆ ਰਹੀ ਹੈ? ਕਾਂਗਰਸ ਦੀ ਜਿਹੜੀ ਬਾਕੀ ਸੋਰ ਹੈ ਉਹਨਾਂ ਦਾ ਏਜੰਡਾ ਹੈ ਕੀ ਹੈ, ਤੁਹਾਨੂੰ ਕਲੀਅਰ ਹੋ ਸਕਿਆ? ਪੰਜਾਬ ਦੇ ਲੋਕ ਵਾਰ ਵਾਰ ਸਵਾਲ ਕਰਦੇ ਪਏ ਆ, ਉਹ ਸਾਨੂੰ ਕਹਿੰਦੇ ਆ ਤੁਸੀਂ ਰੋਜ਼ ਡਿਬੇਟ ਕਰਦੇ ਆ, ਕਾਂਗਰਸ ਦਾ ਏਜੰਡਾ ਨਹੀਂ ਦੱਸ ਪਾ ਰਹੇ। ਕੇਪੀ ਜੀ, ਇਹਨਾਂ ਦਾ ਏਜੰਡਾ ਸਾਨੂੰ ਆਮ ਆਦਮੀ ਪਾਰਟੀ ਨੂੰ ਵੀ ਸਮਝ ਆ ਰਿਹਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਸਮਝ ਆ ਰਿਹਾ, ਕਿਉਂਕਿ ਪਿਛਲੇ 4.5 ਸਾਲ ਜਿਸ ਤਰੀਕੇ ਨਾਲ ਇਸ ਸਰਕਾਰ ਇਹ ਚੱਲੀ ਹੈ, ਲੋਕਾਂ ਦੇ ਸਰਕਾਰ ਦੇ ਪ੍ਰਤੀ ਬਹੁਤ ਜ਼ਿਆਦਾ ਗੁੱਸਾ ਆ। ਇਹ ਜਿਹੜੇ ਲੋਕ ਅੱਜ ਬਾਗੀ ਹੋਣ ਦਾ ਡਰਾਮਾ ਰਚ ਰਹੇ ਨੇ, ਕੋਈ ਬਾਗੀ ਨਹੀਂ ਹੈਗੇ, ਇਹ ਲਗਾਤਾਰ 4.5 ਸਾਲ ਇਸੇ ਸਿਸਟਮ ਦਾ ਇਹ ਹਿੱਸਾ ਰਹੇ ਹੈਗੇ ਆ। ਸਿਰਫ ਗੱਲ ਇਹ ਡਰਾਮੇਬਾਜ਼ ਕੌਣ ਕੌਣ ਆ? ਨੀਲਗਰ ਆਪਾਂ ਥੋੜਾ ਥੋੜਾ ਸਾਫ ਕਰਦੇ ਚੱਲੀਏ, ਡਰਾਮੇਬਾਜ਼ ਕੌਣ? ਨਵਜੋਤ ਸਿੰਘ ਸਿੱਧੂ, ਪ੍ਰਤਾਪ ਸਿੰਘ ਬਾਜਵਾ, ਸ਼ਮਸ਼ੇਰ ਸਿੰਘ ਦੁੱਲੋ, ਸੁਰਜੀਤ ਮਾਨ, ਪ੍ਰਗਟ ਸਿੰਘ, ਕੌਣ ਡਰਾਮੇਬਾਜ਼ ਲੱਗਦਾ ਤੁਹਾਨੂੰ? ਉਹੀ ਕਹਿ ਰਿਹਾ ਵਾ, ਇਹ ਸਾਰੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਜਿਸ ਤਰੀਕੇ ਦੀ ਇਹ ਗੱਲਾਂ ਕਰ ਰਹੇ ਨੇ, ਇਹ ਸਿਰਫ ਤੇ ਸਿਰਫ ਲੋਕ ਦਿਖਾਵਾ ਹੈਗਾ, ਗੁੱਥਮ ਗੁੱਥਾ ਹੋਣ ਦੀਆਂ ਗੱਲਾਂ ਕਰ ਰਹੇ ਨੇ, ਪਰ ਐਕਚੁਅਲੀ ਚ ਗੱਲ ਕੁਝ ਹੋਰ ਹੈ। ਇਹਨਾਂ ਦੀ ਤਿਆਰੀ ਜਿਹੜੀ ਹੈਗੀ ਹੈ 2022 ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਇਸ ਟਾਈਮ ਲੋਕਾਂ ਦਾ ਜਿਹੜਾ ਹੈਗਾ ਸਰਕਾਰ ਦੇ ਪ੍ਰਤੀ ਗੁੱਸਾ ਬਹੁਤ ਜ਼ਿਆਦਾ ਹੈ। ਇਹ ਇਸ ਤਰੀਕੇ ਨਾਲ ਪੇਸ਼ ਆ ਰਹੇ ਹੈਗੇ ਆ ਕਿ ਜਿਹੜਾ ਗੁੱਸਾ ਹੈਗਾ ਉਹ ਸਿਰਫ ਕੈਪਟਨ ਨੂੰ ਇੱਕ ਟਾਰਗੇਟ ਕਰਕੇ, ਤਾਂ ਕਿ ਅਗਲਾ ਇਲੈਕਸ਼ਨ ਕਿਸੇ ਹੋਰ ਦੀ ਅਗਵਾਈ ਦੇ ਵਿੱਚ ਲੜਿਆ ਜਾ ਸਕੇ ਔਰ ਕਾਂਗਰਸ ਜਿਹੜੀ ਹੈ ਸਾਫ਼ ਬਚ ਜਾਵੇ, ਇਹ ਇਹਨਾਂ ਦਾ ਏਜੰਡਾ ਹੈਗਾ। ਕਿਉਂਕਿ
ਜੇਕਰ ਇਹਨਾਂ ਦੇ ਏਜੰਡੇ ਦੇ ਵਿੱਚ ਭੂ ਮਾਫੀਆ ਹੁੰਦਾ, ਜੇਕਰ ਇਹਨਾਂ ਦੇ ਏਜੰਡੇ ਦੇ ਵਿੱਚ ਨਸ਼ਾ ਮਾਫੀਆ ਹੁੰਦਾ, ਟਰਾਂਸਪੋਰਟ ਮਾਫੀਆ ਹੁੰਦਾ, ਬਿਜਲੀ ਮਾਫੀਆ ਹੁੰਦੀ, ਘਰ ਘਰ ਨੌਕਰੀਆਂ ਹੁੰਦੀਆਂ, ਜਾਂ ਗੁਰੂ ਦੀ ਬੇਅਦਬੀ ਦਾ ਮੁੱਦਾ ਹੁੰਦਾ, ਇਹ ਮੁੱਦੇ ਤਾਂ ਅਸੀਂ 4.5 ਸਾਲਾਂ ਤੋਂ ਲਗਾਤਾਰ ਵਿਧਾਨ ਸਭਾ ਦੇ ਵਿੱਚ ਉਠਾਉਂਦੇ ਰਹੇ ਆਮ ਆਦਮੀ ਪਾਰਟੀ ਵਾਲੇ, ਫਿਰ ਇਹਨਾਂ ਨੇ ਸਾਡਾ ਸਾਥ ਤਾਂ ਕਿਉਂ ਨਹੀਂ ਦਿੱਤਾ? ਜੇਕਰ ਇਹ ਵਾਕਈ ਇਹਨਾਂ ਮੁੱਦਿਆਂ ਦੇ ਪ੍ਰਤੀ ਸੀਰੀਅਸ ਹੈਗੇ ਤੇ ਕਰਦੇ ਕੀ ਹੈ ਸਰਕਾਰ ਦੇ ਵਿੱਚ? ਬਿਲਕੁਲ ਇਹ ਮਿਲਣ ਕੁਮਾਰ ਨੂੰ ਆਪਣੇ ਅਸਤੀਫੇ ਦੇਣ ਉੱਥੇ ਆਉਣ ਸਰਕਾਰ ਤੋਂ ਬਾਅਦ। ਤੁਸੀਂ ਜੇ ਬੇਅਦਬੀ ਦੀ ਗੱਲ ਕਰਦੇ ਹੋ, ਜਿਹੜੇ ਮੰਤਰੀ ਹੁਣ ਲੱਗੇ ਹੋਏ ਨੇ, ਤੇ ਚਰਨਜੀਤ ਚੰਨੀ ਨੇ, ਸੁੱਖੀ ਰੰਧਾਵਾ ਨੇ, ਨਵਜੋਤ ਸਿੱਧੂ ਨੇ, ਜਦੋਂ 27 ਅਗਸਤ 2018 ਨੂੰ ਲਾਈਵ ਸੈਸ਼ਨ ਹੋਇਆ ਸੀ, ਬੜੀਆਂ ਝੋਲੀਆਂ ਅੱਡੀਆਂ ਸੀ, ਹੁਣ ਜੀ ਉਸ ਸਮੇਂ ਜਿਹੜਾ ਹੈਗਾ ਇਸੇ ਮੁੱਦੇ ਦੇ ਉੱਤੇ ਅਸਤੀਫਾ ਦੇ ਕੇ ਗਏ ਨੇ, ਪਰ ਉਹਨਾਂ ਨੇ ਇਹਨਾਂ ਨੂੰ ਜੋ ਅਪੀਲ ਕੀਤੀ ਸੀ ਕਿਉਂ ਨੀ ਅਸਤੀਫਾ ਦਿੱਤਾ ਉਸ ਵਕਤ? ਸੋ ਮੇਰਾ ਕਹਿਣ ਦਾ ਮਤਲਬ ਹੈਗਾ ਇਹ ਸਿਰਫ ਤੇ ਸਿਰਫ ਡਰਾਮਾ ਕਰ ਰਹੇ ਨੇ, ਸਿਰਫ ਕਾਂਗਰਸ ਦਾ ਦੇ ਪ੍ਰਤੀ ਜਿਹੜਾ ਲੋਕਾਂ ਦਾ ਗੁੱਸਾ ਉਹਨੂੰ ਠੰਡਾ ਕਰਨ ਵਾਸਤੇ, ਉਹ ਸਾਰਾ ਗੁੱਸਾ ਸਿਰਫ ਕੈਪਟਨ ਦੇ ਜੁੰਮੇ ਪਾ ਕੇ ਤਾਂ ਕਿ ਅਗਲਾ ਇਲੈਕਸ਼ਨ ਜਿਹੜਾ ਹੈਗਾ ਕਿਸੇ ਹੋਰ ਦੀ ਵਾਇਤ ਲੜ ਸਕੇ। ਠੀਕ ਹੈ ਨੀਰਦਲ ਸਾਹਿਬ, ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਡਰਾਮੇਬਾਜ਼ ਕਹਿ ਰਹੇ ਹੋ, ਨਵਜੋਤ ਸਿੰਘ ਸਿੱਧੂ ਕੱਲ ਨੂੰ ਜੇ ਆਮ ਆਦਮੀ ਪਾਰਟੀ 'ਚ ਆਉਂਦੇ ਆ ਤਾਂ ਉਦੋਂ ਡਰਾਮੇਬਾਜ਼ ਨਹੀਂ ਰਹਿਣਗੇ? ਲੇਕਿਨ ਜਿਹੜੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਲਗਾਤਾਰ ਕਦੇ ਯੂਟਿਊਬ ਚੈਨਲ ਬਣਾ ਲੈਣਾ, ਉਸਦੇ ਉੱਤੋਂ ਗੱਲਾਂ ਕਰਨੀਆਂ, ਐਕਸ਼ਨ ਕੋਈ ਕਰਨਾ ਨਾ, ਜਿਸ ਤਰੀਕੇ ਦੀਆਂ ਉਹ ਗੱਲਾਂ ਹੋ ਰਹੀਆਂ ਉਹ ਤੇ ਡਰਾਮੇਬਾਜ਼ੀ ਹੈ। ਚਲੋ ਕੱਲ ਨੂੰ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ ਆ, ਕਿਹੜੀ ਪਾਰਟੀ ਬਣਾਉਂਦੇ ਆ, ਕਿਹੜੀ ਪਾਰਟੀ 'ਚ ਰਹਿੰਦੇ ਆ, ਇਹ ਭਵਿੱਖ ਦੀਆਂ ਗੱਲਾਂ ਨੇ, ਪਰ ਅਸੀਂ ਗੱਲ ਅੱਜ ਦੇ ਕਰਦੇ ਆ। ਚਲੋ ਮੈਂ ਛੋਟਾ ਜਿਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਿਆਸਤ ਡਰਾਮਾ ਕਿੰਨਾ ਕਰਦੀ ਹੈ ਇਹ ਵਕਤ 'ਤੇ ਨਿਰਭਰ ਕਰਦਾ। ਜੇ ਕੱਲ੍ਹ ਨੂੰ ਉਹਨਾਂ ਦੀ ਪਾਰਟੀ ਬਦਲ ਜਾਵੇ ਤਾਂ ਉਹ ਡਰਾਮੇਬਾਜ਼ ਆ, ਕਿੰਨਾ ਡਰਾਮੇਬਾਜ਼ ਰਹਿੰਦਾ। ਅੱਜ ਉਹ ਜੇ ਕਰਪਸ਼ਨ ਦੇ ਚਾਰਜਸ ਵਿੱਚ ਆ ਤਾਂ ਦੂਜੀ ਪਾਰਟੀ ਵਿੱਚ ਜਾ ਕੇ ਉਹ ਦੁੱਧ ਧੋਤਾ ਕਿਵੇਂ ਹੋ ਜਾਂਦਾ? ਬਹੁਤ ਸਾਰੇ ਸਵਾਲ ਹੈ। ਸਾਡਾ ਸਵਾਲ ਇੱਕੋ ਹੀ ਹੈ, ਸਰਕਾਰ ਡਿੱਗਣੀ ਜਾਂ ਕੈਪਟਨ ਲਾਉਣਾ? ਏਜੰਡਾ ਹੈ ਕੀ ਹੈ? ਅਤੇ ਵਾਪਸ ਆ ਕੇ ਸਵਾਲ ਮਿਸਟਰ ਮਾਲੀ ਨੂੰ ਹੋਵੇਗਾ ਜ਼ਰੂਰ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਇਹ ਪੁੱਛ ਰਹੇ ਹਾਂ, ਪੰਜਾਬ 'ਚ ਕਾਂਗਰਸ ਅਤੇ ਕੈਪਟਨ ਸਰਕਾਰ ਦਾ ਅਸਲ 'ਚ ਸੰਕਟ ਹੈ ਕੀ ਹੈ? ਮਾਲੀ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ 'ਤੇ ਸਾਰੇ ਇਲਜ਼ਾਮ ਲਾ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਬਚਾ ਲਿਆ ਜਾਵੇ ਅਤੇ ਕਾਂਗਰਸ ਨੂੰ ਵੀ ਬਚਾ ਲਿਆ ਜਾਵੇ? ਤੁਹਾਨੂੰ ਇਹ ਏਜੰਡਾ ਸਮਝ ਆ ਰਿਹਾ ਜਾਂ ਤੁਹਾਨੂੰ ਕੋਈ ਹੋਰ ਏਜੰਡਾ ਸਮਝ ਆ ਰਿਹਾ? ਮਿਸਟਰ ਮਾਲੀ, ਪਹਿਲੀ ਗੱਲ ਤਾਂ ਕੇਪੀ ਜੀ ਇਹ ਆ, ਸਮਾਜ ਦੇ ਵਿੱਚ ਬਹੁਤ ਵੱਡੇ ਬਦਲਾਅ ਹੋ ਰਹੇ ਨੇ, ਬਹੁਤ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ, ਇਸ ਕਰਕੇ ਇੱਕ ਵਿਚਾਰ ਮੰਥਨ ਜਿਹੜਾ ਸ਼ੁਰੂ ਹੋ ਰਿਹਾ, ਚਾਹੇ ਉਹ ਪਾਰਟੀਆਂ ਦੇ ਅੰਦਰ ਆ, ਚਾਹੇ ਵਿਚਾਰ ਇੱਕ ਦੂਜੇ ਦੇ ਨਾਲ ਵਿਰੋਧ ਦੇ ਵਿੱਚ ਆ, ਇਹ ਵਿਚਾਰ ਮੰਥਨ ਚੰਗੀ ਗੱਲ ਆ, ਇਹ ਹੋਣਾ ਚਾਹੀਦਾ। ਹਰ ਇੱਕ ਪਾਰਟੀ ਦੇ ਵਿੱਚ ਅੰਦਰੂਨੀ ਜਮਹੂਰੀਅਤ ਵੀ ਚਾਹੀਦੀ ਆ ਤੇ ਪਾਰਟੀਆਂ ਨੂੰ ਆਪਸ ਦੇ ਵਿੱਚ ਵੀ ਮੁੱਦਿਆਂ ਤੇ ਸੰਵਾਦ ਰਚਾਉਣਾ ਚਾਹੀਦਾ। ਕਾਂਗਰਸ ਪਾਰਟੀ ਦੀ ਕਿਉਂਕਿ ਮਿਆਦ ਪੁੱਗ ਚੁੱਕੀ ਆ, ਨਵੀਆਂ ਚੋਣਾਂ ਆ ਰਹੀਆਂ ਨੇ, ਇਸ ਕਰਕੇ ਉਹਨਾਂ ਚੋਣਾਂ ਦੇ ਵਿੱਚ ਆਮ ਤੌਰ ਤੇ ਜਿਹੜੀ ਵੀ ਸਰਕਾਰ ਹੁੰਦੀ ਆ ਉਹ ਆਪਣੇ ਵਾਅਦੇ ਪੂਰੇ ਕਰਨ ਦੀ ਵੀ ਕੋਸ਼ਿਸ਼ ਕਰਦੀ ਆ, ਜੋ ਉਹਦੀਆਂ ਗਲਤੀਆਂ ਨੇ ਉਹਨਾਂ ਨੂੰ ਕਿਵੇਂ ਅਸੀਂ ਟੈਗਲ ਕਰਨਾ ਉਹ ਵੀ ਕੋਸ਼ਿਸ਼ ਕਰ ਰਹੇ ਨੇ। ਕਾਂਗਰਸ ਸਰਕਾਰ ਦੇ ਵਿੱਚ ਜਾਂ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਲੜਾਈ ਆ ਉਹ ਸੰਵਾਦ ਦੀ ਲੜਾਈ ਆ, ਵਿਚਾਰਾਂ ਦੀ ਲੜਾਈ ਆ, ਕਿ ਜੋ ਕੁਛ ਹੁਣ ਤੱਕ ਸਾਡੀ ਰਹੀ ਆ ਕਾਰਗੁਜ਼ਾਰੀ, ਉਹ ਕਾਰਜਸ਼ੈਲੀ ਕੀ ਸਾਡੀ ਠੀਕ ਆ ਜਾਂ ਗਲਤ ਆ, ਜਾਂ ਉਹਨੂੰ ਬਦਲਣ ਦੀ ਲੋੜ ਆ। ਜੋ ਅਸੀਂ ਵਾਅਦੇ ਕੀਤੇ ਨੇ ਉਹ ਪੂਰੇ ਕਿਉਂ ਨਹੀਂ ਕੀਤੇ ਜਾ ਸਕੇ, ਕਿਹੜੀਆਂ ਕਿਹੜੀਆਂ ਗੱਲਾਂ 'ਚ ਸਾਨੂੰ ਬਦਲਾਅ ਲਿਆਉਣ ਦੀ ਲੋੜ ਆ, ਇਸ ਕਰਕੇ ਇਹ ਚਰਚਾ ਜਿਹੜੀ ਉਹ ਸਾਰਿਆਂ ਦੀ ਚੱਲ ਰਹੀ ਆਪਸ ਦੇ ਵਿੱਚ। ਅਸਲ ਦੇ ਵਿੱਚ ਇਹ ਲੜਾਈ ਨਾ ਤਾਂ ਕੈਪਟਨ ਨੂੰ ਲਾਉਣ ਦੀ ਆ, ਨਾ ਇਹ ਲੜਾਈ ਕਿਸੇ ਨੂੰ ਮੰਤਰੀ ਬਣਾਉਣ ਤੇ ਹਟਾਉਣ ਦੀ ਆ, ਇਹ ਲੜਾਈ ਇਹ ਆ ਵੀ ਹੁਣ 5 ਸਾਲਾਂ ਦੀ ਕਾਰਗੁਜ਼ਾਰੀ ਦੇ ਆਧਾਰ ਤੇ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਉਹ ਕਿਵੇਂ ਲੜੀਆਂ ਜਾਣ, ਤੇ ਉਹਦੇ ਵਿੱਚ ਵੱਖ ਵੱਖ ਉਹ ਵਿਚਾਰਾਂ ਦੀ ਨੁਮਾਇੰਦਗੀ ਕਰਨ ਵਾਲੇ ਦੀ ਪਲੇਸਿੰਗ ਕੀ ਹੋਵੇ। ਇਹਦੇ ਵਿੱਚ ਆਪਦੇ ਆਪ 'ਚ ਇਹ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਤੇ ਸਵਾਲੀਆ ਚਿੰਨ੍ਹ ਬਹੁਤ ਵੱਡਾ ਤੇ ਗੰਭੀਰ ਆ। ਮਾਲੀ ਸਾਹਿਬ, ਨੀਲਗਰੋ ਤਾਂ ਕਹਿ ਰਹੇ ਡਰਾਮੇਬਾਜ਼ ਆ ਸਾਰੇ। ਨਹੀਂ ਦੇਖੋ, ਡਰਾਮੇਬਾਜ਼ ਇਸ ਕਰਕੇ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਕਿਉਂਕਿ ਇਹ ਵੀ ਉਹਨਾਂ ਮੁੱਦਿਆਂ ਨੂੰ ਸੰਬੋਧਿਤ ਹੋਣ ਨੂੰ ਤਿਆਰ ਨਹੀਂ। ਜੋ ਮੁੱਦੇ ਸਰਕਾਰ ਦੀ ਕਾਰਜਸ਼ੈਲੀ ਕੀ ਹੋਣੀ ਚਾਹੀਦੀ ਆ, ਜੋ ਪ੍ਰਗਟ ਸਿੰਘ ਉਠਾ ਰਹੇ ਨੇ ਜਾਂ ਜਿਹੜੇ ਨਵਜੋਤ ਸਿੰਘ ਸਿੱਧੂ ਉਠਾ ਰਿਹਾ, ਲੰਮੇ ਸਮੇਂ ਤੋਂ ਉਠਾਉਂਦਾ ਆ ਰਿਹਾ, ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਲੈ ਕੇ ਲੈਂਡ ਮਾਫੀਆ, ਸੈਂਡ ਮਾਫੀਆ, ਇਲੀਗਲ ਕਲੋਨੀ ਦੇ, ਚਲੋ ਬਹੁਤ ਲੰਮੀ ਵਿਸਥਾਰ ਆ। ਈਵਨ ਹੁਣ ਕਿਸਾਨ ਅੰਦੋਲਨ ਵੇਲੇ ਵੀ ਉਹਨੇ ਗੱਲਾਂ ਰੱਖੀਆਂ ਨੇ, ਪਾਸ ਕਰਨਾ ਹੋਣਾ ਚਾਹੀਦਾ, ਉਹ ਇਹ ਮੁੱਦੇ ਤੇ ਵਿਚਾਰ ਚਰਚਾ ਕਰਨ ਦੀ ਥਾਂ ਬੰਦਿਆਂ
ठीक है टांडा साहब। सर तुसी मुद्दियां दी बजाय बंदियां ते फोकस क्यों करते पे हो सारे लोग? तुसी मुद्दियां दी गल करो ना कि मुद्दे हल नहीं होएगे, तुसी बंदियां ते फोकस करते पे हो टांडा साहब। डिफेंड करते नजर आए कांग्रेस नूं। मैनूं इक गल दसो, जद गवर्नमेंट शुरू हुई सी उदों ही विजिलेंस ते एक्साइज महकमा परतिंदर चहल दे हवाले कीता होया कांग्रेस ने, इन्हां नूं 4.5 साल बाद नजर आया कि डीजीपी विजिलेंस है। क्या यही एक मसला रह गया कांग्रेस कोल बेअदबी दा ते बैबल कला दा? क्या कांग्रेस कोल जिहड़े जो फाटक ते बंदे मरे आ सिद्धू वाले उह भुल गए? ਜਿਹੜੇ 150 ਆਦਮੀ ਸ਼ਰਾਬ ਪੀ ਕੇ ਮਰ ਗਿਆ ਉਹ ਭੁੱਲ ਗਏ? ਜਿਹੜੇ ਪੰਜਾਬ ਦੇ ਐਕਸਾਈਜ਼ ਦੀ ਪਲੰਡਰ ਕੀਤਾ ਉਹ ਭੁੱਲ ਗਏ? ਸਿੱਧੂ ਸਾਹਿਬ ਨੇ 2 ਸਾਲ ਮੰਤਰੀ ਪਦ ਕੀਤੀ ਆ, ਉਹ ਮੰਤਰੀ ਪਦ ਦੇ ਸਮੇਂ ਉਹਨਾਂ ਨੇ ਕੀ ਭਲਾ ਪੰਜਾਬ ਦਾ ਕੀਤਾ ਉਹ ਕਿਉਂ ਨਹੀਂ ਦੱਸਦੇ? ਸਿੱਧੂ ਸਾਹਿਬ ਨੂੰ ਡੈਪਟੀ ਸੀਐਮ ਬਣਾ ਦਿਓ ਜਾਂ ਪਾਰਟੀ ਦਾ ਪ੍ਰਧਾਨ ਬਣਾ ਦਿਓ ਤਾਂ ਮੁੱਦੇ ਕਿਆ ਮੁੱਕ ਜਾਣਗੇ? ਕਿਆ ਮੁੱਦੇ ਇਹੀ ਰਹਿ ਗਏ? ਕੈਪਟਨ ਸਾਹਿਬ ਨੇ ਸਪਸ਼ਟ ਕੀਤਾ ਇਹ ਲੜਾਈ ਇੱਕ ਅੰਦਰੂਨੀ ਵੱਡੀ ਲੜਾਈ ਇਹਨਾਂ ਦੀ ਇਸ ਲਈ ਹੈ ਕਿ ਕਾਂਗਰਸ ਕੋਲ ਇਲੈਕਸ਼ਨ 'ਚ ਜਾਣ ਲਈ ਮੁੱਦਾ ਨਹੀਂ, ਹਾਰ ਨਜ਼ਰ ਆ ਰਹੀ ਹੈ। ਸ਼ਰੇਆਮ ਉਂਗਲੀ ਚੱਕਦੇ ਸੀ ਸਾਡੇ ਤੇ, ਹੂ ਸਫਰਡ ਲਾਸ ਬਿਕੋਜ਼ ਆਫ ਦਿਸ ਤੇ ਗੇਨਡ ਆਊਟ ਆਫ ਦਿਸ, ਇਹਨਾਂ ਨੇ ਕਿਉਂ ਨਹੀਂ ਲੱਭਿਆ? ਵਾਏ ਲੱਭਣਾ ਚਾਹੀਦਾ ਸੀ ਹੁਣ ਤੱਕ ਇਹਨਾਂ, ਕਿਉਂ ਇਹਨਾਂ ਨੇ 19 ਤੱਕ ਵੇਟ ਕੀਤਾ ਕੁੰਵਰ ਵਿਜੇ ਪ੍ਰਤਾਪ ਨੂੰ ਲਾ ਕੇ ਇੱਕ ਚਲਾਨ ਦੇ ਕੇ ਨਰੇਟਿਵ ਬਣਾਇਆ ਪਾਰਲੀਮੈਂਟ ਦੀ ਇਲੈਕਸ਼ਨ 'ਚ, ਫਿਰ ਉਹਨੂੰ ਪੈਂਡਿੰਗ ਕਿਉਂ ਰੱਖਿਆ? 25 ਮਈ 2019 ਤੋਂ ਲੈ ਕੇ ਅੱਜ ਤੱਕ ਪੈਂਡਿੰਗ ਕਿਉਂ ਸੀ? ਅੱਜ ਲਿਆ ਕੇ ਫਿਰ ਇਹ ਇਸ਼ੂ ਵਾਏ ਕਿਉਂ? ਇਹਦਾ ਇਲੈਕਸ਼ਨ ਨਾਲ ਜੋੜ ਕੀ ਹੈ? ਇਹ ਕਦੇ ਬੇਅਦਬੀ ਲਈ ਸੀਰੀਅਸ ਨਹੀਂ ਹੈ ਕਾਂਗਰਸ, ਨਾ ਸਿੱਧੂ ਸੀਰੀਅਸ ਹੈ, ਨਾ ਪ੍ਰਗਟ ਸੀਰੀਅਸ। ਟਾਂਡਾ ਸਾਹਿਬ ਤੁਹਾਡੀ ਸਰਕਾਰ ਸੀਰੀਅਸ ਸੀ? ਟਾਂਡਾ ਸਾਹਿਬ ਤੁਹਾਡੀ ਸਰਕਾਰ ਸੀਰੀਅਸ ਸੀ ਸਰ? ਤੁਹਾਡੀ ਸਰਕਾਰ ਵੇਲੇ ਸਾਰਾ ਕੁਝ ਹੋਇਆ, ਤੁਹਾਡੀ ਸਰਕਾਰ ਸੀਰੀਅਸ ਸੀ ਸਰ? ਅਸੀਂ ਓਪਨ ਠੋਕ ਕੇ ਕਹਿੰਦੇ ਆ ਕਿ ਵੀ ਫੇਲਡ ਟੂ ਅਨਰਥ। ਅਸੀਂ ਅੱਜ ਇਹਦਾ ਦੁੱਖ ਮਨਾਉਂਦੇ ਆ ਕਿ ਵੀ ਕੁਡ ਨਾਟ ਫਾਈਂਡ ਇਟ, ਬਟ ਸਾਡੇ ਤੇ ਇਲਜ਼ਾਮ ਲਾ ਕੇ ਡਾਇਰੈਕਟ ਕਿ ਵੀ ਵਰ ਇਨਵੋਲਵਡ ਇਨ ਇਟ, ਉਹ ਇਲਜ਼ਾਮ ਲਾ ਕੇ ਅੱਜ 4.5 ਸਾਲ ਇਹਨਾਂ ਨੇ ਕੀ ਕੀਤਾ? ਠੀਕ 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 ਹੈ, ਮੈਂ ਵਾਪਸ ਆ ਰਿਹਾ ਟਾਂਡਾ ਸਾਹਿਬ ਵਾਪਸ ਆਉਂਗਾ। ਇਹ ਵੀ ਕਹਿ ਮੈਂ ਗੱਲ ਕਰਨੀ ਚਾਹੁੰਦਾ, ਜਦ ਵਿਜੀਲੈਂਸ ਪ੍ਰਗਟ ਦੇ ਘਰ ਭੇਜਣ ਜਾਂ ਵਿਜੀਲੈਂਸ ਸਿੱਧੂ ਦੇ ਘਰ ਭੇਜਣ, ਉਹ ਬਹੁਤ ਮਾੜੀ। ਸਾਰੀ ਵਿਜੀਲੈਂਸ ਨੂੰ ਅਕਾਲੀ ਦਲ ਨੂੰ ਫੜ ਕੇ ਅੰਦਰ ਕਰ ਦੇਣ, ਵਿਜੀਲੈਂਸ ਚੰਗੀ, ਤੇ ਉਹੀ ਨੂੰ ਕਹਿੰਦੇ ਆ ਹੁਣ ਫੜ ਕੇ ਅਕਾਲੀਆਂ ਨੂੰ ਅੰਦਰ ਕਰ ਦੋ ਇਸ ਇਸ਼ੂ ਤੇ। ਇਹ ਕਿਸ ਇਸ਼ੂ ਤੇ ਕਹਿਣਾ ਚਾਹੁੰਦੇ ਆ? ਵਾਟ ਇਜ਼ ਦਿਸ ਮੁੱਦਾ? ਕਦੇ ਇਹ ਕਿਉਂ ਇਹ ਕਿ ਮੁੱਦੇ 'ਚ ਇਨਵੋਲਵਡ ਬੰਦੇ ਜਿਹੜਾ ਵੀ ਸੀ, ਅਸੀਂ ਕਹਿੰਦੇ ਜਿਹੜਾ ਇਨਵੋਲਵਡ ਹੈ ਉਹਦਾ ਸਰਵ ਨਾਸ਼ ਹੋਵੇ ਨਾ ਬਚੇ, ਜਿਹੜਾ ਇਸ ਤੇ ਰਾਜ ਕਰੇ ਉਹਦਾ ਵੀ ਸਵਰਗ ਨਾਸ਼ ਹੋਵੇ, ਉਹੀ ਨਾ ਬਚਣ। ਠੀਕ ਹੈ ਟਾਂਡਾ ਸਾਹਿਬ, ਵਾਪਸ ਆਊਂਗਾ ਸਰ, ਵਾਪਸ ਆਊਂਗਾ। ਰਾਣਾ ਬਲਜੀਤ ਸਿੰਘ ਚਹਿਲ ਸਰ, ਸਾਰੀਆਂ ਪਾਰਟੀਆਂ ਕਹਿ ਰਹੀਆਂ ਕਿ ਤੁਸੀਂ ਇੱਕ ਮੁੱਦਾਹੀਨ ਪਾਰਟੀ ਹੋ ਇਸ ਵੇਲੇ, ਤੁਹਾਨੂੰ ਪਤਾ ਨਹੀਂ ਪਾਰਟੀ ਨੂੰ ਕਿ 2022 ਵਿੱਚ ਮੁੱਦਾ ਲੈ ਕੇ ਕਿਹੜਾ ਜਾਣਾ, ਤੁਹਾਡੇ ਕੋਲ ਇੱਕੋ ਮੁੱਦਾ ਵੱਜਦਾ ਉਸ ਤੇ ਪੋਲਿਟਿਕਸ ਕਰਦੇ ਪਏ ਹੋ, 2022 ਦੀ ਤਿਆਰੀ ਹੈ ਸਾਰੀ। ਰਾਣਾ ਬਲਜੀਤ ਸਿੰਘ ਚਹਿਲ, ਕੇਪੀ ਸਾਹਿਬ, ਜਿਵੇਂ ਆ ਜਿਵੇਂ ਟਾਂਡਾ ਸਾਹਿਬ ਜ਼ੋਰ ਜ਼ੋਰ ਦੀ ਰੌਲਾ ਪਾ ਕੇ ਗੱਲਾਂ ਕਰ ਰਹੇ ਆ, ਸੁਖਬੀਰ ਬਾਦਲ ਐਂ ਕਰਦਾ, ਇਹ ਸਾਰੇ ਪੰਜਾਬ ਦੇ ਵਾਸੀਆਂ ਨੂੰ ਤੇ ਜਿਹੜੀ ਨਾਨਕਲੇਵਾ ਸੰਗਤ ਆ ਉਹਨੂੰ ਚੜਾਉਂਦੇ ਆ। ਰਾਣਾ ਬਲਜੀਤ ਸਿੰਘ ਚਹਿਲ, ਆਵਾਜ਼ ਆ ਰਹੀ ਹੈ ਮੇਰੀ? ਮੈਂ ਡਿਸਕਨੈਕਟ ਹੋ ਗਿਆ, ਤੁਸੀਂ ਡਿਸਕਨੈਕਟ ਹੋ ਗਏ। ਨੀਲ ਗਰਗ, ਜੋ ਰਾਣਾ ਚਹਿਲ ਕਹਿ ਰਹੇ ਆ ਕਿ ਇਹ ਚੜਾ ਰਹੇ ਆ ਪੰਜਾਬ ਦੇ ਲੋਕਾਂ ਨੂੰ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ? ਰਾਣਾ ਚਹਿਲ ਆ ਰਿਹਾ। ਹਾਂ ਬੋਲੋ, ਇੱਕ ਮਿੰਟ ਨੀਲ ਗਰਗ, ਉਹ ਤੁਹਾਡਾ ਡਿਸਕਨੈਕਟ ਹੋ ਜਾਂਦਾ, ਮਾਰਾ ਕਨੈਕਸ਼ਨ ਆ, ਮੈਂ ਕੀ ਕਰ ਸਕਦਾ, ਦੱਸੋ, ਬੋਲੋ। ਸਾਲ ਦੇ ਵਿੱਚ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਇਹਨਾਂ ਦੇ ਉੱਤੇ ਰਹੀ, ਇਹਨਾਂ ਨੇ ਕਿਉਂ ਨਹੀਂ ਕਾਰਵਾਈ ਕੀਤੀ? ਕੀ ਸੱਚੇ ਸੌਦੇ ਵਾਲਿਆਂ ਦੀ ਫਿਲਮ ਚਲਾਉਣ ਪਿੱਛੇ ਇਹਨਾਂ ਦਾ ਸੌਦਾ ਨਹੀਂ ਹੋਇਆ ਸੀ? ਰਾਣਾ ਚਹਿਲ, ਤੁਸੀਂ ਉਹ ਪ੍ਰੂਫ ਪੇਸ਼ ਕਰੋ ਨਾ। ਰਾਣਾ ਚਹਿਲ, ਤੁਸੀਂ 4.5 ਸਾਲ ਬਾਅਦ ਵੀ ਇਹੀ ਕਹੀ ਨੇ, ਤੁਹਾਡੀ ਸਰਕਾਰ ਅਕਾਲੀ ਦਲ ਚਲਾ ਰਿਹਾ ਸਰ। ਰਾਣਾ ਚਹਿਲ, ਤੁਹਾਡੀ ਸਰਕਾਰ ਅਕਾਲੀ ਦਲ ਚਲਾ ਰਿਹਾ। ਅਸੀਂ ਕੈਪਟਨ ਸਾਹਿਬ ਨੂੰ ਤਾਂ ਹੀ ਇਸ ਗੱਲ ਵਾਸਤੇ ਕਹੇ ਆ ਕਿ ਜਿਹੜੇ ਦੋਸ਼ੀ ਆ, ਨਾਲੇ ਚੋਰ, ਨਾਲੇ ਚਤਰਾਈਆਂ, ਨਾਲੇ ਬੇਅਦਬੀ ਕਰਵਾਈ, ਨਾਲੇ ਉਹਦੇ ਤੇ ਵੋਟਾਂ ਲਈਆਂ, ਤੇ ਅੱਜ ਉਹੀ ਬੰਦਾ ਕਹਿ ਰਿਹਾ ਕਿ ਕੋਈ ਕਾਰਵਾਈ ਨਹੀਂ ਕਰ ਰਹੇ। ਜਿੱਦਣ ਪੀਸੀ ਕੀਤੀ ਆ ਪੀਸੀ ਵਾਲੇ ਦੇ ਇਹਨਾਂ ਵੀ ਰਾਣਾ ਚਹਿਲ, ਤੁਸੀਂ ਏਜੰਡਾ ਨਹੀਂ ਉਹਦਾ ਦੱਸ ਪਾ ਰਹੇ। ਅੱਜ ਵੀ ਤੁਸੀਂ ਇਹੀ ਕਹਿ ਰਹੇ ਹੋ ਕੈਪਟਨ ਅਮਰਿੰਦਰ ਸਿੰਘ ਇਨਸਾਫ ਦਿਵਾਉਣਗੇ, ਤੁਹਾਨੂੰ ਵਿਸ਼ਵਾਸ ਹੈ ਕੈਪਟਨ ਅਮਰਿੰਦਰ ਸਿੰਘ ਤੇ? When he is sitting on a post of CM, ਉਹਨਾਂ ਦੀ ਰਿਸਪੋਂਸਿਬਿਲਟੀ ਬਣਦੀ ਆ। ਵਾਦਾ ਉਹਨਾਂ ਨੇ ਕੀਤਾ ਸੀ ਲੋਕਾਂ ਦੇ ਨਾਲ ਕਿ ਮੈਂ ਇਹਨਾਂ ਦੇ ਦੋਸ਼ੀਆਂ ਨੂੰ ਅੰਦਰ ਕਰੂੰਗਾ, ਫਿਰ ਉਹ ਕਿਉਂ ਨਹੀਂ ਕਰ ਪਾਏ?
ਜੇ ਅਸੀਂ ਇਹਦੇ ਉੱਪਰ ਸਵਾਲ ਉਠਾਉਂਦੇ ਆ ਤੇ ਸਾਨੂੰ ਗੱਲਾਂ ਕਰਨ ਲੱਗ ਜਾਂਦੇ ਤੁਹਾਡੇ ਕੋਲੇ ਪ੍ਰੂਫ ਹੈਗਾ ਕੋਈ ਰਾਣਾ ਚਾਹਲ ਤੁਹਾਡੇ ਕੋਲ ਪ੍ਰੂਫ ਹੈਗਾ ਅਕਾਲੀ ਦਲ ਕਹਿੰਦਾ ਨਵਜੋਤ ਸਿੱਧੂ ਖੁਦ ਕੋਰਟ ਚਲੇ ਜਾਣ ਜਦੋਂ ਦਾ ਉਹ ਕੇਪੀ ਸਾਹਿਬ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਇਹ ਤਾਂ ਗੁਰੂ ਇਹਨਾਂ ਨੇ ਗੱਲ ਕੀਤੀ ਹੈ ਨਾ ਜਿਹੜੇ ਬੰਦਿਆਂ ਨੇ ਮੈਂ ਅੱਜ ਕਹਿਣਾ ਇੱਥੇ ਤੁਹਾਡੇ ਮੰਚ ਤੇ ਜਿਹੜੇ ਬੰਦਿਆਂ ਨੇ 1.5 ਸਾਲ ਕੁਝ ਕੀਤਾ ਉਹਨਾਂ ਦਾ ਕੱਖ ਨਾ ਰਹੇ ਜਿਨ੍ਹਾਂ ਨੇ ਸੱਚੇ ਸੌਦੇ ਵਾਲਿਆਂ ਦੀ ਫਿਲਮ ਚਲਵਾਈ ਉਹਨਾਂ ਦਾ ਕੱਖ ਨਾ ਰਹੇ ਤੇ ਜੇ ਹੁਣ ਕਾਂਗਰਸ ਇਸ ਚੀਜ਼ ਉੱਤੇ ਸਿਆਸਤ ਕਰਦੀ ਹੈ ਕਾਂਗਰਸ ਦਾ ਕੱਖ ਨਾ ਰਹੇ ਪਰ ਇਹ ਵੀ ਨਾਲ ਗੱਲ ਕਰਦੇ ਕਿ ਫਿਲਮ ਉਹਦੀ ਚਲਵਾਈ ਨਹੀਂ ਸਾਹ ਦੀ ਵਿਸ਼ਾਖ ਸਾਧ ਨੂੰ ਦਿੱਤੀ ਨਹੀਂ ਨੀਲਗਰਗ ਨੀਲਗਰਗ ਇਹ ਪੋਲੀਟੀਕਲ ਡਿਬੇਟ ਸਮਾਪਤ ਹੋ ਗਈ ਆ 2022 ਤੱਕ ਅਸੀਂ ਇਹੀ ਡਿਬੇਟਸ ਕਰਦੇ ਰਵਾਂਗੇ ਪੰਜਾਬ ਦੇ ਜਿਹੜੇ ਕੋਰ ਇਸ਼ੂ ਆ ਸੀ ਉਹਨਾਂ ਦੀ ਗੱਲ ਨਹੀਂ ਕਰਾਂਗੇ ਦੇਖੋ ਕੇਪੀ ਜੀ ਇਹ ਸਾਡਾ ਦੁਖਾਂਤ ਹੈ ਹਿੰਦੁਸਤਾਨ ਦੀ ਰਾਜਨੀਤੀ ਦਾ ਮਾਲੀ ਸਾਹਿਬ ਵੀ ਇਸ ਨੂੰ ਮੰਨਣਗੇ ਕਿ ਇੱਥੇ ਜਿਹੜੇ ਅਸਲ ਮੁੱਦੇ ਹੈਗੇ ਆ ਉਹਨਾਂ ਤੇ ਗੱਲਬਾਤ ਹੁੰਦੀ ਨਹੀਂ ਜਿੱਦਾਂ 84 ਹੈਗਾ ਉਹ ਵੀ ਇਹਨਾਂ ਲਈ ਇੱਕ ਰਾਜਨੀਤਿਕ ਮੁੱਦਾ ਹੈਗਾ ਇਸੇ ਤਰ੍ਹਾਂ ਜਿਹੜਾ ਬਰਗਾੜੀ ਦਾ ਬੇਅਦਬੀ ਇਹ ਵੀ ਇਹਨਾਂ ਨੇ ਇੱਕ ਰਾਜਨੀਤਿਕ ਮੁੱਦਾ ਬਣਾ ਕੇ ਰੱਖਤਾ ਜਦਕਿ ਚਾਹੀਦਾ ਤੇ ਹੈਗਾ ਕਿ ਲੋਕ ਮੰਗਦੇ ਕੀ ਹੈ ਸਿਰਫ ਇਨਸਾਫ ਨਹੀਂ ਮੰਗ ਰਹੇ ਹੈ ਉਹ ਇਹ ਤਾਂ ਨਹੀਂ ਕਹਿੰਦੇ ਕਿਸੇ ਬੇਦੋਸ਼ ਨੂੰ ਸਜ਼ਾ ਦੇ ਦਿਓ ਜਿਹੜੇ ਅਸਲ ਦੋਸ਼ੀ ਹੋਇਆ ਉਹਨਾਂ ਨੂੰ ਫੜੋ ਤੇ ਉਹਨਾਂ ਨੂੰ ਸਜ਼ਾ ਦੇ ਦਿਓ ਔਰ ਕਿਸੇ ਨੂੰ ਇਸਦੇ ਖਿਲਾਫ਼ ਜਿਹੜੀ ਕਿ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ ਪਰ ਹਾਂਡਾ ਸਾਹਿਬ ਉਹਨਾਂ ਦੀ ਪਾਰਟੀ ਇਸ ਤੋਂ ਬਚ ਨਹੀਂ ਸਕਦੀ ਕਿ ਜਦੋਂ ਪਹਿਲਾ ਐਪੀਸੋਡ ਹੁੰਦਾ ਜੂਨ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਹੈ ਔਰ ਅਕਤੂਬਰ ਦਾ ਵਾਕਿਆ ਜਦੋਂ ਤੱਕ ਘਟਨਾ ਫਾਈਨਲ ਦੀ ਹੁੰਦੀ ਹੈ 5 ਮਹੀਨੇ ਦਾ ਵਕਫਾ ਸੀ ਇੱਕ ਆਪਣੇ ਆਪ ਨੂੰ ਜਾਨੀ ਕਿ ਪੰਥਕ ਸਰਕਾਰ ਕਹਾਉਣ ਵਾਲੀ ਸਰਕਾਰ ਦਾ ਮੁਖੀ ਜਿਹੜਾ ਹੈਗਾ ਉਹ ਇਹ ਕਿਵੇਂ ਸਹਾਰ ਸਕਦਾ ਸੀ ਕਿ 5 ਮਹੀਨਿਆਂ ਦੇ ਵਿੱਚ ਉਹ ਕੁਛ ਵੀ ਨਹੀਂ ਕਰ ਸਕੇ ਉਸ ਤੋਂ ਬਾਅਦ ਵੀ ਜਿਹੜੀਆਂ ਘਟਨਾਵਾਂ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਰਿਪੀਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਇਹ ਮੁੱਦੇ ਇਹਨਾਂ ਨੂੰ ਸੂਟ ਕਰਦੇ ਹੈਗੇ ਆ ਇਹਨਾਂ ਨੂੰ ਨਾ ਤਾਂ ਜਾਨੀ ਕਿ ਹੈਲਥ ਦਾ ਮੁੱਦਾ ਸੂਟ ਕਰਦਾ ਨਾ ਲੋਕਾਂ ਦੇ ਰੁਜ਼ਗਾਰ ਦਾ ਮੁੱਦਾ ਸੂਟ ਕਰਦਾ ਨਾ ਇਹਨਾਂ ਨੂੰ ਐਜੂਕੇਸ਼ਨ ਦਾ ਮੁੱਦਾ ਸੂਟ ਕਰਦਾ ਨਾ ਜਿਹੜਾ ਹੈਗਾ ਲਾ ਐਂਡ ਆਰਡਰ ਦਾ ਮੁੱਦਾ ਸੂਟ ਕਰਦਾ ਨਾ ਇਹਨਾਂ ਨੂੰ ਇਹ ਸੂਟ ਕਰਦਾ ਕਿ ਪੰਜਾਬ ਦੇ ਵਿੱਚ ਨਸ਼ੇ ਕਿਵੇਂ ਖਤਮ ਹੁੰਦੇ ਆ ਇਸੇ ਕਰਕੇ ਇਹ ਦੋਨੋਂ ਪਾਰਟੀਆਂ ਜਿਹੜੇ ਹੈਗੇ ਉਹ ਜਿੱਦਾਂ ਕਹਿੰਦੇ ਵਨ ਇਜ ਦਾ ਸੇਮ ਥਿੰਗ ਨੱਥੂ ਐਂਡ ਪ੍ਰੇਮ ਸਿੰਘ ਗੱਲਬਾਤ ਇਹਨਾਂ ਦੀ ਇੱਕੋ ਹੀ ਆ ਪਿਛਲੇ 70 ਸਾਲਾਂ 'ਚ ਜੋ ਕੁਛ ਵੀ ਕੀਤਾ ਜੋ ਕੋਈ ਚੰਗਾ ਹੋਇਆ ਉਹ ਵੀ ਇਹਨਾਂ ਨੇ ਕੀਤਾ ਪੰਜਾਬ ਦੇ ਲਈ ਜੋ ਕੋਈ ਮਾੜਾ ਹੋਇਆ ਉਹ ਵੀ ਇਹਨਾਂ ਨੇ ਕੀਤਾ ਇਸ ਚੀਜ਼ ਤੋਂ ਬਚ ਸਕਦੇ ਆ ਸੋ ਮੇਰਾ ਕਹਿਣ ਦਾ ਮਤਲਬ ਜਿੱਦਾਂ ਮਾਲੀ ਸਾਹਿਬ ਨੇ ਵੀ ਆਖਿਆ ਸੀ ਕਿ ਜਿਹੜਾ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਰੁਜ਼ਗਾਰ ਕਿੰਨੇ ਪੈਦਾ ਹੋਏ ਗੱਲ ਇਹ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਹੈਲਥ ਐਜੂਕੇਸ਼ਨ ਦਾ ਸਿਸਟਮ ਕੀ ਹੈਗਾ ਉਸ ਦੇ ਉੱਤੇ ਇਹ ਗੱਲ ਹੀ ਨਹੀਂ ਕਰਦਾ ਠੀਕ ਠੀਕ ਮੈਂ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਵਾਪਸ ਆ ਕੇ ਸਵਾਲ ਇਹ ਹੋਵੇਗਾ ਕਿ ਮੁੱਦਿਆਂ ਦੀ ਸਿਆਸਤ ਹੋ ਰਹੀ ਹੈ ਜਾਂ ਸਿਰਫ ਚਿਹਰਿਆਂ ਦੀ ਸਿਆਸਤ ਹੋ ਰਹੀ ਹੈ ਅਤੇ ਪੰਜਾਬ ਕਿਵੇਂ ਜਿੱਤੇਗਾ ਸਵਾਲ ਇਹੀ ਹੈ ਪੰਜਾਬ ਜਿੱਤਣ ਦੇ ਸਾਰੇ ਦਾਅਵੇ ਕਰਦੇ ਪਏ ਹੈ ਪਰ ਇਸ ਦੇ ਵਿਚਾਲੇ ਪੰਜਾਬ ਤਾਂ ਹਜੇ ਇੰਤਜ਼ਾਰ ਕਰਦਾ ਪਿਆ ਕਲੇਸ਼ ਕਦੋਂ ਮੁੱਕੇਗਾ ਪੰਜਾਬ ਕਦੋਂ ਲੀਹ 'ਤੇ ਆਵੇਗਾ ਪੰਜਾਬ ਦਾ ਅਰਥਚਾਰਾ ਜਿਹੜਾ ਉਸ ਦਾ ਬੁਰਾ ਹਾਲ ਹੈ ਬੇਰੁਜ਼ਗਾਰੀ ਦਾਰਾ ਉਹ ਲਗਾਤਾਰਵਾਦੀ ਪੂਰੇ ਦੇਸ਼ ਵਿੱਚ ਇਹੋ ਜਿਹਾ ਹਾਲ ਹੈ ਪਰ ਪੰਜਾਬ ਕੋਲ ਆਪਦੇ ਰਿਸੋਰਸਿਸ ਕਿੰਨੇ ਕਹਿ ਕੇ ਆ ਕੀ ਉਸ ਮਾਫੀਆ ਤੋਂ ਪੰਜਾਬ ਨੂੰ ਬਚਾਇਆ ਜਾ ਸਕਿਆ ਬਹੁਤ ਸਾਰੇ ਸਵਾਲ ਆ ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰ ਰਹੇ ਹਾਂ ਵੱਡਾ ਸਵਾਲ ਅਸੀਂ ਕੋ ਪੁੱਛ ਰਹੇ ਹਾਂ ਪੰਜਾਬ 'ਚ ਕਾਂਗਰਸ ਅਤੇ ਕੈਪਟਨ ਸਰਕਾਰ ਦਾ ਅਸਲ ਸੰਕਟ ਕੀ ਹੈ ਮਾਲੀ ਸਾਹਿਬ ਸੁਰਜੀਤ ਧਿਮਾਨ ਜਿਹੜੇ ਕਾਂਗਰਸ ਦੇ ਵਿਧਾਇਕ ਆ ਇਸ ਤੋਂ ਪਹਿਲਾਂ ਵੀ ਉਹ ਬਿਆਨ ਦਿੰਦੇ ਸੀ ਨਸ਼ਿਆਂ ਦੇ ਮੁੱਦੇ ਤੁਹਾਨੂੰ ਯਾਦ ਹੋਊਗਾ ਹੁਣ ਉਹ ਕਹਿੰਦੇ ਆ ਕਿ ਸਰਕਾਰ ਬਿਨਾਂ ਵਿਧਾਇਕਾਂ ਦੇ ਕਿਵੇਂ ਚੱਲ ਸਕਦੀ ਹੈ ਮੰਤਰੀ ਅਸਤੀਫਾ ਦੇ ਦੇਣ ਅਸੀਂ ਸਾਰੇ ਤਿਆਰ ਬੈਠੇ ਹਾਂ ਮਾਲੀ ਸਾਹਿਬ ਇਸ ਵਿੱਚ ਕੋਈ ਦਮ ਹੈਗਾ ਇਸ ਬਿਆਨ ਦੇ ਵਿੱਚ ਨਹੀਂ ਉਹਨਾਂ ਦਾ ਵਿਅਕਤੀਗਤ ਤੌਰ ਤੇ ਮੈਨੂੰ ਲੱਗਦਾ ਬਿਆਨ ਇਹ ਹੈਗਾ ਕਿਸੇ ਮੌਕੇ ਹੁੰਦਾ ਵੀ ਰਿਹਾ ਪਾਰਟੀ ਬਦਲਣ ਦਾ ਲੀਡਰ ਬਦਲਣ ਦਾ ਕਾਂਗਰਸ ਦੇ ਵਿੱਚ ਵੀ ਲੀਡਰ ਬਦਲੇ ਗਏ ਨੇ ਹਰਚਰਨ ਸਿੰਘ ਦੀ ਥਾਂ ਬਰਾੜ ਦੀ ਥਾਂ ਤੁਹਾਨੂੰ ਪਤਾ ਬੀਬੀ ਭੱਠਲ ਵੀ ਆਏ ਨੇ ਉਦੋਂ ਬਿਨਾਂ ਅਮਰਿੰਦਰ ਦੇ ਖਿਲਾਫ਼ ਵੀ ਕਿਹੜਾ ਬਹੁਤ ਵੱਡੀ ਬਗਾਵਤ ਹੋਈ ਸੀ 40-45 ਦੀ 53 ਬੰਦੇ ਸੀ ਜਿਹੜੇ ਦਿੱਲੀ ਬੈਠੇ ਰਹੇ ਨੇ ਪਰ ਹੁਣ ਸਮੱਸਿਆ ਇਹ ਨਹੀਂ ਹੈ ਮੇਰੇ ਹਿਸਾਬ ਦੇ ਨਾਲ ਕਿਉਂਕਿ ਕੈਪਟਨ ਸਰਕਾਰ ਦੀ ਕਾਰਗੁਜ਼ਾਰੀ ਇੰਨੀ ਨਿਖਿੱਧਾ ਜਿਹੜੇ ਇਹ ਕਹਿੰਦੇ ਸੀ ਵੀ ਕਾਂਗਰਸ ਨਹੀਂ ਐਤਕੇ ਅਮਰਿੰਦਰ ਜਿੱਤਿਆ ਉਹਦੀ ਪਹਿਲੀ ਕਾਰਗੁਜ਼ਾਰੀ ਕਰਕੇ ਉਹ ਹੁਣ ਉੱਥੇ ਕਿਤੇ ਵੀ ਨਹੀਂ ਰੁਕਦਾ ਹੁਣ ਇਸ ਕਰਕੇ ਠੀਕ ਹੈ ਕਿਸਾਨ ਅੰਦੋਲਨ ਨੂੰ ਸਿਆਣਪ ਨਾਲ ਨਜਿੱਠਿਆ ਕੈਪਟਨ ਸਾਹਿਬ ਨੇ ਵਿਧਾਨ ਸਭਾ 'ਚ ਬਿੱਲ ਵੀ ਕਿਸੇ ਹੱਦ ਤੱਕ ਉਹਦੇ ਹੱਕ 'ਚ ਜਾਂਦੇ ਨੇ ਜਿਹੜੇ ਪਾਸ ਕੀਤੇ ਨੇ ਪਰ ਜੋ ਹੁਣ ਕਾਰਗੁਜ਼ਾਰੀ ਸਾਹਮਣੇ ਆਉਣੀ ਆ ਉਹ ਕਾਰਗੁਜ਼ਾਰੀ ਦੇ ਸਾਹਮਣੇ ਕਾਂਗਰਸ ਆ ਜਿਹੜੀ ਉਹ ਮਤਲਬ ਵਾਅਦੇ ਪੂਰੇ ਕਰਨ ਦੇ ਕਿਤੇ ਵੀ ਪੂਰੀ ਨਹੀਂ ਉਤਰਦੀ ਸੋ ਇਹ ਹੁਣ ਇਹ ਸਾਰੀਆਂ ਪਾਰਟੀਆਂ ਨੇ ਇੱਕ ਤਾਂ ਕਹਿੰਦਾ ਮੈਂ 85% ਕਰਤੇ ਜੀ 15 ਕਰੂੰ ਦੂਜਾ ਇਹ ਕਹਿੰਦਾ ਜਵਾਬ ਦਿਓ ਤੀਜਾ ਇਹ ਕਹਿੰਦਾ ਜਿਹੜੇ ਦੋਹਾਂ ਨੇ ਨਹੀਂ ਕੀਤੇ ਅਸੀਂ ਕਰਾਂਗੇ ਹੁਣ ਸਮੱਸਿਆ ਜੇ ਇਸ ਐਂਗਲ ਤੋਂ ਵੀ ਆਪਾਂ ਗੱਲ ਕਰਨੀ ਹੋਵੇ ਇਹ ਸਾਰੀਆਂ ਪਾਰਟੀਆਂ ਇਹ ਕਿਉਂ ਨਹੀਂ ਕਹਿੰਦੀਆਂ ਵੀ ਇਲੈਕਸ਼ਨ ਮੈਨੀਫੈਸਟੋ ਆ ਜਿਹੜਾ ਕਾਨੂੰਨੀ ਦਸਤਾਵੇਜ਼ ਹੋਣਾ ਚਾਹੀਦਾ ਉਹਦੀ ਜਵਾਬਦੇਹੀ ਹੋਣੀ ਚਾਹੀਦੀ ਆ ਸਮਾਂਬੱਧ ਪ੍ਰੋਗਰਾਮ ਦਿੱਤੇ ਜਾਣੇ ਚਾਹੀਦੇ ਨੇ ਤੇ ਜੇ ਸਰਕਾਰ ਜਿਹੜੀ ਪੂਰੀ ਨਹੀਂ ਕਰਦੀ
ਤਾਂ ਉਹਨੂੰ ਸਰਕਾਰ ਨੂੰ ਵਾਪਸ ਬੁਲਾਉਣ ਦਾ ਜਾਂ ਪਾਰਟੀ ਦੀ ਮਾਂ ਉਹ ਉਧਰਲੇ ਪਾਸੇ ਕੋਈ ਨੀ ਤੁਰਦਾ ਵਾਅਦੇ ਮੈਂ ਕਰ ਲਏ ਉਹਨੇ ਨੀ ਕੀਤੇ ਉਹਨੇ ਨੀ ਕੀਤੇ ਕਰੀ ਜਾ ਰਹੇ ਨੇ ਸੋ ਜਿਹੜੀ ਮੈਂ ਗੱਲ ਕਹਿੰਦਾ ਸੀ ਕਿਉਂਕਿ ਤੁਸੀਂ ਸਵਾਲ ਇਹ ਪੁੱਛਿਆ ਸੀ ਉਦੋਂ ਵੀ ਲੜਾਈ ਕੀ ਆ ਕਾਂਗਰਸ ਨੂੰ ਡਿਫੈਂਡ ਕਰਨਾ ਮੇਰਾ ਕੋਈ ਸਵਾਲ ਹੈ ਨੀ ਕਿਉਂਕਿ ਕਾਂਗਰਸ ਖੜ ਨੀ ਰਹੀ ਕਿਤੇ ਕਾਂਗਰਸ ਆਉਣ ਵਾਲੀਆਂ ਚੋਣਾਂ 'ਚ ਕਿਵੇਂ ਖੜ ਸਕਦੀ ਆ ਇਹਦੀ ਲੜਾਈ ਆ ਬਸ ਨਹੀਂ ਮਾਲੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਖਰਾਬ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਕੋਈ ਕੁਰਸੀ ਨਹੀਂ ਲੈਣਾ ਚਾਹੁੰਦਾ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕੋਈ ਜੀ ਇਹ ਕਾਰਗੁਜ਼ਾਰੀ ਦੇ ਢੋਲ ਲਿਆ ਸਰ ਕਿਹੜਾ ਵੋਟਾਂ ਮੰਗੂ ਜੀ ਮੈਨੂੰ ਇਹ ਦੱਸੋ ਇਸ ਕਰਕੇ ਉਹ ਇਸ ਮੁੱਦੇ ਨੂੰ ਵੀ ਕਾਰਗੁਜ਼ਾਰੀ ਮਾੜੀ ਕਿਉਂ ਆ ਗਲਤ ਕਿਉਂ ਰਹੀ ਆ ਵਾਅਦੇ ਠੀਕ ਨਹੀਂ ਕੀਤੇ ਪੂਰੇ ਨਹੀਂ ਕੀਤੇ ਸਮੂਹਕ ਜ਼ਿੰਮੇਵਾਰੀ ਆ ਠੀਕ ਆ ਕੈਪਟਨ ਸਾਹਿਬ ਮੁੱਖ ਨੇ ਮੁੱਖ ਮੰਤਰੀ ਦੇ ਮੰਤਰੀ ਦੇ ਉਹਦੀ ਚੋਇਸ ਆ ਜੇ ਮੁੱਖ ਮੰਤਰੀ ਜਾਂਦਾ ਨਾਲ ਫਿਰ ਮੰਤਰੀ ਵੀ ਜਾਣਗੇ ਨਵਾਂ ਮੁੱਖ ਮੰਤਰੀ ਆਊ ਤੇ ਆ 4 ਮਹੀਨਿਆਂ ਦੇ ਵਿੱਚ ਕਿਹੜੇ ਇਹਨਾਂ ਕੋਲੇ ਕਿਹੜਾ ਅਲਾਦੀਨ ਦਾ ਚਿਰਾਗ ਆ ਜੀ ਇਹ ਕੁਛ ਕਰਕੇ ਦਿਖਾ ਦੇਣਗੇ ਇਸੇ ਕਰਕੇ ਇਹਨਾਂ ਦਾ ਮੁੱਦਾ ਵੀ ਕੈਪਟਨ ਕਰੇ ਕੈਪਟਨ ਕਰੇ ਕੈਪਟਨ ਕਰੇ ਤੇ ਅਗਲਾ ਮੁੱਦਾ ਹੈ ਵੀ 22 ਦੀ ਚੋਣ 'ਚ ਕਾਂਗਰਸ ਕੀ ਨੀਤੀ ਪੈਂਤੜੇ ਤਿਆਰ ਕਰੇ ਸਾਰੀਆਂ ਪਾਰਟੀਆਂ ਮਾਲੀ ਸਾਹਿਬ ਕੋਲਮ ਲਾ ਕੇ ਤੁਸੀਂ ਮਾਲੀ ਸਾਹਿਬ ਤੁਸੀਂ ਕੋਲਮ ਲਾ ਕੇ ਇਹ ਕਹਿਣਾ ਚਾਹ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕੋਰਨਰ ਕਰਨਾ ਚਾਹ ਰਹੇ ਸਾਰੇ ਨਹੀਂ ਨਹੀਂ ਇਹ ਵਿਅਕਤੀਗਤ ਉਹਦੀ ਜਿਹੜੀ ਕਾਰਜਸ਼ੈਲੀ ਆ ਉਹਦਾ ਕੰਮ ਕਰਨ ਦਾ ਜਿਹੜਾ ਢੰਗ ਆ ਜਿਹੜੀਆਂ ਨੀਤੀਆਂ ਪਾਲਿਸੀਆਂ ਦੀ ਉਹ ਪੈਰਵੀ ਕਰਦਾ ਜਦੋਂ ਤੱਕ ਤੁਸੀਂ ਸ਼ਰਾਬ ਮਾਫੀਆ ਨੂੰ ਨੱਟ ਪਾਰਨ ਲਈ ਸ਼ਰਾਬ ਦੀ ਨੀਤੀ ਨਹੀਂ ਬਦਲੋਗੇ ਮਾਫੀਆ ਕਿਵੇਂ ਖਤਮ ਹੋ ਜੂ ਜਦੋਂ ਤੱਕ ਸੈਂਡ ਮਾਫੀਆ ਨੂੰ ਜਿੱਥੋਂ ਪੈਰਾ ਹੋਇਆ ਉਹ ਜੜ ਨੂੰ ਨੀ ਹੱਥ ਪਾਓਗੇ ਤੁਸੀਂ ਆ ਜਾਣ ਅਕਾਲੀ ਇਹਨਾਂ ਵੇ ਇਹਨਾਂ ਤੋਂ ਵੀ ਕੁਛ ਨੀ ਹੋਣਾ ਪਹਿਲਾਂ ਇਹਨਾਂ ਨੇ ਕੀ ਕਰ ਲਿਆ ਸਾਰਾ ਕੁਛ ਇਹਨਾਂ ਵੇਲੇ ਪੈਰਾ ਹੋਇਆ ਹੋਇਆ ਇਸ ਕਰਕੇ ਬੁਨਿਆਦੀ ਨੀਤੀਆਂ ਨੇ ਜਿਹੜੀਆਂ ਉਹਨਾਂ ਨੂੰ ਬਦਲਣ ਦੀ ਲੋੜ ਆ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਸੰਬੋਧਿਤ ਹੋਣ ਦੀ ਲੋੜ ਆ ਜਿਹੜੇ ਮੁੱਦੇ ਕਹਿੰਦੇ ਆ ਇਹ ਤਾਂ ਠੀਕ ਹੈ ਇਹਨਾਂ ਨੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ ਨਹੀਂ ਤੁਹਾਡੇ ਹਿਸਾਬ ਨਾਲ ਕਿਹੜਾ ਲੀਡਰ ਕਰ ਸਕਦਾ ਕੈਪਟਨ ਅਮਰਿੰਦਰ ਸਿੰਘ ਦੇ ਬਰਾਬਰ ਨਵਜੋਤ ਸਿੰਘ ਸਿੱਧੂ ਪ੍ਰਤਾਪ ਬਾਜਵਾ ਸਰ ਪਤਾ ਕੀ ਗੱਲ ਹੈ ਇੱਕ ਮਿੰਟ ਮਾਲੀ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਨਾ ਪੰਜਾਬ ਦੇ ਮੁੱਦਿਆਂ ਨੂੰ ਸੰਬੋਧਨ ਹੋਣ ਪੰਜਾਬ ਦੇ ਮੁੱਦਿਆਂ ਨੂੰ ਸੰਬੋਧਨ ਹੋਣਾ ਲੀਡਰ ਕੌਣ ਹੈ ਸਰ ਫਿਰ ਉਹ ਵੀ ਦੱਸੋ ਨਾ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਛੱਡੋ ਮੈਂ ਨਵਜੋਤ ਸਿੰਘ ਸਿੱਧੂ ਦੀ ਗੱਲ ਹੀ ਨਹੀਂ ਕਰਦਾ ਪ੍ਰਤਾਪ ਬਾਜਵਾ ਦੀ ਗੱਲ ਹੀ ਨਹੀਂ ਕਰਦਾ ਦੱਸੋ ਮੈਂ ਕਹਿੰਦਾ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਤੇ ਪ੍ਰਗਟ ਸਿੰਘ ਮੁੱਦਿਆਂ ਨੂੰ ਸੰਬੋਧਿਤ ਹੋ ਰਹੇ ਨੇ ਪੰਜਾਬ ਦੇ ਮੁੱਦਿਆਂ ਨੂੰ ਵੀ ਸੰਬੋਧਿਤ ਹੋ ਰਹੇ ਨੇ ਰਾਜ ਕਰਨ ਦੇ ਢੰਗ ਤਰੀਕਿਆਂ ਨੂੰ ਵੀ ਸੰਬੋਧਿਤ ਹੋ ਰਹੇ ਨੇ ਪਾਰਟੀ ਫੰਕਸ਼ਨ ਕਿਵੇਂ ਕਰੇ ਸਰਕਾਰ ਕਿਵੇਂ ਚੱਲੇ ਮਸਲਿਆਂ ਨੂੰ ਕਿਵੇਂ ਹੱਲ ਕਰਨਾ ਚਾਹੀਦਾ ਤੁਸੀਂ ਉਹਨਾਂ ਨਾਲ ਸਹਿਮਤ ਹੋਵੋ ਨਾ ਹੋਵੋ ਪਰ ਇਹਨੂੰ ਟੱਚ ਕਰ ਰਹੇ ਨੇ ਤੇ ਕੋਈ ਵੀ ਪਾਰਟੀ ਉਹਨੂੰ ਟੱਚ ਕਰਨ ਨੂੰ ਤਿਆਰ ਨਹੀਂ ਹਾਂ ਨੀਲ ਗਰ ਕੀ ਕਹਿਣਾ ਚਾਹ ਰਹੇ ਹੋ ਇਹ ਕਹਿਣਾ ਚਾਹ ਰਿਹਾ ਸੀ ਮਾਲੀ ਸਾਹਿਬ ਵੀ ਜਿਹੜੀ ਗੱਲ ਉਹ ਕਹਿ ਰਹੇ ਨੇ ਅਸਲੀਅਤ ਗੱਲ ਉਹੀ ਹੈਗੀ ਹੈ ਕਿ ਉਹਨੂੰ ਕਾਰਨਰ ਕਰਨਾ ਚਾਹੁੰਦੇ ਹੋ ਪਰ ਮਾਲੀ ਸਾਹਿਬ ਜੀ ਇੱਕ ਗੱਲ ਦੇ ਨਾਲ ਮੈਂ ਸਹਿਮਤ ਨਹੀਂ ਹੈਗਾ ਜੇਕਰ ਕੋਈ ਸ਼ਖਸੀਅਤਾਂ ਹੀ ਜਿਹੜੀ ਹੈ ਇਹਨਾਂ ਮੁੱਦਿਆਂ ਨੂੰ ਹੱਲ ਕਰ ਸਕਦੀਆਂ ਹੁੰਦੀਆਂ ਤੇ ਪਿਛਲੇ 70 ਸਾਲਾਂ 'ਚ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਪੰਜਾਬ ਦੇ ਵਿੱਚ ਆਈਆਂ ਨੇ ਗੱਲ ਤਾਂ ਇਹ ਹੈ ਕਿ ਜਿਹੜੀ ਪਾਰਟੀ ਰਾਜ ਕਰਦੀ ਹੈ ਉਸ ਦੀਆਂ ਪਾਲਿਸੀਆਂ ਕੀ ਹੈਗੀਆਂ ਗੱਲ ਤੇ ਇੱਥੇ ਖੜੀ ਹੈਗੀ ਹੈ ਪਰ ਜਿੱਥੋਂ ਤੱਕ ਮਾਲੀ ਸਾਹਿਬ ਨੇ ਇੱਕ ਗੱਲ ਉਠਾਇਆ ਹੈਗਾ ਕਿ ਜਿਹੜਾ ਚੋਣ ਮੈਨੀਫੈਸਟੋ ਕਾਨੂੰਨੀ ਉਸ ਦਾ ਜਾਮਾ ਪਹਿਨਾਇਆ ਜਾਵੇ ਸਭ ਤੋਂ ਪਹਿਲਾਂ ਇਹ ਜੇ ਮੰਗ ਜੇ ਕਿਸੇ ਪਲੇਟਫਾਰਮ ਦੇ ਉੱਤੇ ਚੁੱਕੀ ਆਮ ਆਦਮੀ ਪਾਰਟੀ ਸਰ ਸ਼ਰਿਆਮ ਕਹਿ ਰਹੇ ਆ ਕਿ ਜੋ ਤੁਸੀਂ ਯਾਨੀ ਕਿ ਕਿਸੇ ਤਰ੍ਹਾਂ ਦਾ ਚੋਣ ਮੈਨੀਫੈਸਟੋ ਬਣਾਉਂਦੇ ਹੋ ਉਹ ਤਾਂ ਜਿਹੜਾ ਹੈਗਾ ਕਾਨੂੰਨੀ ਦਾਇਰੇ ਦੇ ਵਿੱਚ ਆਉਣਾ ਚਾਹੀਦਾ ਮਾਲੀ ਸਾਹਿਬ ਦੀ ਗੱਲ ਦੇ ਨਾਲ ਮੈਂ ਬਿਲਕੁਲ ਸਹਿਮਤ ਹੈਗਾ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹੈਗਾ ਲਾਸਟ ਮੈਨੂੰ ਸਿਰਫ ਅੱਧਾ ਸਹਿਮਤ ਯਾਨੀ ਕਿ ਮਿੰਟ ਦੇ ਦਿਓ ਕਿ ਅੱਜ ਜਿਹੜੀ ਪੰਜਾਬ ਆ ਉਹ ਇੱਕ ਵੈਲਫੇਅਰ ਸਟੇਟ ਤੋਂ ਬੈਂਕਰਪਸੀ ਵੱਲ ਜਾ ਰਹੀ ਹੈ ਉਹ ਕਿਸੇ ਹੋਰ ਨੇ ਨਹੀਂ ਲੈ ਕੇ ਆਉਂਦੀ ਸੋ ਇੱਥੇ ਕਰਕੇ ਚਾਹੇ ਉਹ ਕੈਪਟਨ ਸਾਹਿਬ ਸੀ ਚਾਹੇ ਬਾਦਲ ਸਾਹਿਬ ਸੀ ਨਵਜੋਤ ਸਿੱਧੂ ਵੀ ਉਸੇ ਸਿਸਟਮ ਦਾ ਹਿੱਸਾ ਪ੍ਰਗਟ ਸਿੰਘ ਵੀ ਉਸੇ ਸਿਸਟਮ ਦਾ ਹਿੱਸਾ ਹੈਗਾ ਅੱਜ ਪੌਣੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਜੁੰਮੇ ਚੜ ਗਿਆ ਇਹਨਾਂ ਨੇ ਚੜਾਇਆ ਨਾ ਉਹ ਇਹਨਾਂ ਸ਼ਖਸੀਅਤਾਂ ਨੇ ਚੜਾਇਆ ਉਹ ਠੀਕ ਠੀਕ ਟਾਂਡਾ ਸਾਹਿਬ ਇਲੈਕਸ਼ਨ ਮੈਨੀਫੈਸਟੋ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਅਕਾਲੀ ਦਲ ਦਾ ਸਟੈਂਡ ਕੋਈ ਡਾਊਟ ਨਹੀਂ ਇਹਦੇ ਵਿੱਚ ਪਰ ਕੁਐਸਚਨ ਇਹਦੇ ਵਿੱਚ ਕਨਸਟੀਟਿਊਸ਼ਨਲ ਅਮੈਂਡਮੈਂਟਸ ਕਰਕੇ ਲਿਆਣੀਆਂ ਚਾਹੀਦੀ ਤੇ ਹੋਣਾ ਚਾਹੀਦਾ ਬਿਲਕੁਲ ਠੀਕ ਹੈ ਸਰ ਕਿਹੜੇ ਚੈਨਲ ਦੇ ਟਾਂਡਾ ਸਾਹਿਬ ਤੁਸੀਂ ਸਰ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿਹੜੇ ਚੈਨਲ ਦੇ ਥਰੂ ਹੋ ਸਕਦਾ ਹੈ ਇਹ ਜਿਸ ਕਨਸੈਂਸਸ ਸਾਰੀ ਪਾਰਟੀਆਂ ਚ ਹੋਵੇ ਕਰ ਸਕਦੀਆਂ ਸਰ ਪ੍ਰੋਬਲਮ ਸਰ ਕਨਸੈਂਸਸ ਹੋ ਜਾਊਗਾ ਸਰ ਪੰਜਾਬ ਟਾਂਡਾ ਸਾਹਿਬ ਕਨਸੈਂਸਸ ਹੋ ਜਾਊਗਾ ਸਰ ਸਾਰੀਆਂ ਪਾਰਟੀਆਂ ਇੱਕ ਮੰਚ ਤੇ ਆ ਜਾਣਗੀਆਂ ਸਰ ਮੈਨੂੰ ਲੱਗਦਾ ਟਾਂਡਾ ਸਾਹਿਬ ਦਾ ਕਨੈਕਸ਼ਨ ਕੱਟ ਗਿਆ ਮੈਨੂੰ ਲੱਗਦਾ ਟਾਂਡਾ ਸਾਹਿਬ ਤੱਕ ਮੇਰੀ ਆਵਾਜ਼ ਨਹੀਂ ਜਾ ਰਹੀ ਰਾਣਾ ਬਲਜੀਤ ਚਹਿਲ ਤੁਸੀਂ ਤਿਆਰ ਹੋ ਇਲੈਕਸ਼ਨ ਮੈਨੀਫੈਸਟੋ ਨੂੰ ਲੀਗਲ ਡਾਕੂਮੈਂਟ ਬਣਾਉਣ ਦੇ ਲਈ ਆ ਰਿਹਾ ਟਾਂਡਾ ਸਾਹਿਬ ਆ ਰਿਹਾ ਕੇਪੀ ਸਾਹਿਬ ਇਹ ਜਿਹੜਾ ਹੈਗਾ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਜੋ ਵਾਅਦੇ ਕੀਤੇ ਲੋਕਾਂ ਨਾਲ ਉਹ ਮਤਲਬ ਤੌਰ ਤੇ ਹੋਣੇ ਚਾਹੀਦੇ ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਜਿਹੜਾ ਸਿਸਟਮ ਆ ਗਰਗ ਸਾਹਿਬ ਦੀ ਗੱਲ ਨਾਲ ਵੀ ਮੈਂ ਸਹਿਮਤ ਇਸ ਗੱਲ ਨਾਲ ਮੁਨਕਰ ਨਹੀਂ ਹੁੰਦਾ ਜਿਹੜਾ ਪਿਛਲਾ 70 ਸਾਲ ਦਾ ਸਿਸਟਮ ਉਹ ਇੰਨਾ ਕੁ ਨਿਰਗਲ ਚੁੱਕਿਆ
ਕੋਈ ਵੀ ਪਾਰਟੀ ਹੋਵੇ ਕੋਈ ਵੀ ਸਰਕਾਰ ਆ ਜੇ ਉਹਨਾਂ ਦੀ ਇਸ ਚੀਜ਼ ਦੇ ਉੱਪਰ ਇੱਕ ਮਤ ਨਹੀਂ ਕਿਉਂਕਿ ਉਹਨਾਂ ਦਾ ਜਿਹੜਾ ਸ਼ੁਰੂ ਤੋਂ ਇੱਕ ਮਾਈਂਡ ਸੈਟਅਪ ਰਿਹਾ ਕਰਪਸ਼ਨ ਰਿਹਾ ਹਰੇਕ ਪਾਰਟੀ ਦੇ ਵਿੱਚ ਕਰਪਟ ਬੰਦੇ ਆ ਜਿੰਨਾ ਚਿਰ ਉਹ ਕਰਪਟ ਬੰਦੇ ਪਾਸੇ ਨਹੀਂ ਹੋਣਗੇ ਸਾਨੂੰ ਸ਼ਾਇਦ ਮੈਨੀਫੈਸਟੋ ਲਿਆਉਣ ਦੀ ਲੋੜ ਵੀ ਨਹੀਂ ਪੈਣੀ ਉਹਨਾਂ ਸਾਰੇ ਬੰਦਿਆਂ ਨੂੰ ਜੇ ਪਾਸੇ ਕਰ ਦਈਏ ਇੱਕ ਮਿੰਟ ਰਾਣਾ ਚਾਹ ਵਿਰੋਧੀ ਪਾਰਟੀਆਂ ਤੇ ਇਲਜ਼ਾਮ ਲਾਉਣੇ ਬੜੇ ਸੌਖੇ ਆ ਤੁਸੀਂ ਕਹਿ ਦਿਓਗੇ ਬਾਦਲ ਕਰਪਟ ਹੈ ਤੇ ਸਰ ਕੈਪਟਨ ਅਮਰਿੰਦਰ ਸਿੰਘ ਕਰਪਟ ਲੱਗਦੇ ਤੁਹਾਨੂੰ ਮੈਂ ਜਦੋਂ ਤੁਹਾਨੂੰ ਇੱਕ ਗੱਲ ਹੀ ਕਹਿ ਦਿੱਤੀ ਵੀ ਸਿਸਟਮ ਹੀ ਕਰਪਟ ਆ ਇਹਦੇ ਵਿੱਚ ਹੁਣ ਤੁਸੀਂ ਮੇਰੇ ਤੋਂ ਨਾ ਕਰਵਾਉਣਾ ਕਿਸੇ ਦਾ ਵੀ ਫਲਾਣਾ ਨਹੀਂ ਸਰ ਪਤਾ ਤਾਂ ਲੱਗੇ ਨਾ ਸਰ ਤੁਹਾਡਾ ਏਜੰਡਾ ਤਾਂ ਸਾਫ਼ ਹੋਏ ਨਾ ਸਰ ਮੈਂ ਲੋਕਾਂ ਨੂੰ ਜਵਾਬ ਦੇਣਾ ਸਰ ਜਿਹੜੇ ਦਰਸ਼ਕ ਸਾਡੇ ਬੈਠੇ ਨਾ ਟੀਵੀ ਲਾ ਕੇ ਉਹਨਾਂ ਨੂੰ ਜਵਾਬ ਦੇਣਾ ਮੈਂ ਬਿਲਕੁਲ ਜਿਹੜੇ 10 ਸਾਲ ਦੇ ਵਿੱਚ ਅਕਾਲੀ ਦਲ ਦੇ ਰਾਜ ਵਿੱਚ ਸ਼ਰਾਬ ਵਿਕਦੀ ਰਹੀ ਉਹੀ ਗੈਰ ਕਾਨੂੰਨੀ ਹੁਣ ਵਿਕੀ ਜਾਂਦੀ ਆ ਜਿਹੜੀ ਮਾਈਨਿੰਗ ਉਦੋਂ ਹੁੰਦੀ ਸੀ ਉਹੀ ਮਾਈਨਿੰਗ ਹੁਣ ਹੁੰਦੀ ਰਹੀ ਆ ਤੇ ਫਿਰ ਇਹਦੇ ਵਿੱਚ ਮੈਂ ਤੁਹਾਨੂੰ ਸਿਸਟਮ ਚੇਂਜ ਤੇ ਬੰਦਿਆਂ ਦੇ ਨਾਲ ਕੀ ਗੱਲ ਰਹਿਦਾ ਨਹੀਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਤੇ ਕਰਪਸ਼ਨ ਚਾਰजेस ਦਾ ਇਲਜ਼ਾਮ ਲਗਾ ਰਹੇ ਹੋ ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਨਹੀਂ ਕਰਦਾ ਹਲਕਿਆਂ ਦੇ ਵਿੱਚ ਜਿੰਨੇ ਬੰਦੇ ਬੈਠੇ ਆ ਹਰੇਕ ਜਗ੍ਹਾ ਤੇ ਬਲੈਕ ਸ਼ੀਟ ਹੁੰਦੀਆਂ ਚਾਹੇ ਬਿਊਰੋਕਰੇਸੀ ਹੋਵੇ ਚਾਹੇ ਪੋਲੀਟੀਸ਼ੀਅਨ ਸਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਰਾਣਾ ਚਾਹਲੋ ਤਾਂ ਮੈਂ ਦੱਸ ਦਿਓ ਨਾ ਕਿਰਪਾ ਕਰਕੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ ਸਰਕਾਰ ਜ਼ਿੰਮੇਵਾਰ ਹੈ ਜ਼ਿੰਮੇਵਾਰ ਕੌਣ ਹੈ ਸਰ ਜ਼ਿੰਮੇਵਾਰ ਤਾਂ ਦੱਸੋ ਨਾ ਸਭ ਤੋਂ ਵੱਡਾ ਜਿਹੜਾ ਇੱਥੇ ਆਪਣਾ ਦਾਰੂ ਵਿਕਣੀ ਮਾਈਨਿੰਗ ਹੋਣੀ ਕੇਪੀ ਸਾਹਿਬ ਇਹ ਬਹੁਤ ਵੱਡਾ ਨੈਕਸਸ ਆ ਬਹੁਤ ਵੱਡੀ ਚੇਨ ਹੈ ਸਰ ਨੈਕਸਸ ਕੌਣ ਹੈ ਨੈਕਸਸ ਵਿੱਚ ਕੌਣ ਬੰਦੇ ਆ ਸਰ ਕੌਣ ਬੰਦੇ ਆ ਨੈਕਸਸ ਵਿੱਚ ਉਹ ਤਾਂ ਉਹ ਵਿਰੋਧੀ ਤੁਹਾਡੇ ਵਿਰੋਧੀ ਸਰ ਇੱਕੋ ਗੱਲ ਕਹਿੰਦੇ ਆ ਅਕਾਲੀ ਦਲ ਤੇ ਕਾਂਗਰਸ ਰਲੇ ਹੋਏ ਆ ਇਹ ਜਵਾਬ ਦੇ ਦਿਓ ਨਾ ਕੌਣ ਹੈ ਨੈਕਸਸ ਵਿੱਚ ਸ਼ਾਮਲ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕੇਪੀ ਸਾਹਿਬ ਜਿਹੜੀ ਆ ਪਰਸੈਪਸ਼ਨ ਆ ਜਿਹੜੀ ਅਸੀਂ ਮੰਗ ਕੈਪਟਨ ਸਾਹਿਬ ਤੋਂ ਰੱਖ ਰਹੇ ਆ ਇਸੇ ਗੱਲ ਦੀ ਕਰ ਰਹੇ ਆ ਕਿ ਕੈਪਟਨ ਸਾਹਿਬ ਪਰਸੈਪਸ਼ਨ ਤੋੜ ਦਿਓ ਨਹੀਂ ਇਹ ਪਰਸੈਪਸ਼ਨ ਪੱਕੀ ਆ ਲੋਕਾਂ ਦੇ ਵਿੱਚ ਜੇ ਤੁਸੀਂ ਬਾਦਲਾਂ ਦੇ ਖਿਲਾਫ ਕੋਈ ਐਕਸ਼ਨ ਨਾ ਲਿਆ ਰਾਣਾ ਚਾਹ ਤੁਹਾਡੀਆਂ ਵਿਜੀਲੈਂਸ ਦੀਆਂ ਟੀਮਾਂ ਬਾਦਲਾਂ ਦੇ ਘਰ ਨਾ ਗਈਆਂ ਆਪਦਿਆਂ ਦੇ ਘਰ ਟਿੱਕਰ ਨਾ ਪਹੁੰਚਾਓ 2007 ਤੋਂ ਲੈ ਕੇ ਬਾਦਲ ਵਾਲਿਆਂ ਦੀ ਸਰਕਾਰ ਰਹੀ ਵਿਜੀਲੈਂਸ ਇਹਨਾਂ ਨੇ ਇਹਨਾਂ ਦੇ ਘਰ ਭੇਜਣੀ ਸੀ ਰਾਣਾ ਚਾਹਲ ਜੇ ਸਿਸਟਮ ਕਰਪਟ ਹੈਗਾ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਰਹਿੰਦਿਆਂ ਇਹ ਕਰਪਟ ਸਿਸਟਮ ਠੀਕ ਹੋ ਸਕਦਾ ਜਾਂ ਨਹੀਂ ਬਿਲਕੁਲ ਮੈਂ ਗੱਲ ਦੱਸਦਾ ਬਿਲਕੁਲ ਨਹੀਂ ਜਿੰਨਾ ਚਿਰ ਨਵੀਂ ਜਨਰੇਸ਼ਨ ਨਹੀਂ ਆਉਂਦੀ ਨਵੇਂ ਪੋਲੀਟੀਸ਼ੀਅਨਸ ਨਹੀਂ ਸਰ ਮੈਂ ਤਾਂ ਸਵਾਲ ਇਹ ਕਰਦਾ ਸਰ ਮੈਂ ਸਵਾਲ ਇਹ ਕਰ ਰਿਹਾ ਸਰਕਾਰ ਡਿੱਗਣੀ ਜਾਂ ਕੈਪਟਨ ਲਾਉਣਾ ਸਰ ਮੈਂ ਤਾਂ ਉਹਦੇ ਸਵਾਲ ਤੇ ਆ ਗਿਆ ਫਿਰ ਦੱਸੋ ਕੀ ਕਰਨਾ ਹੈ ਭਾਈ ਸਾਹਿਬ ਸਾਡਾ ਅੱਜ ਦੀ ਕੜੀ ਦੇ ਵਿੱਚ ਸਾਡਾ ਸਿਰਫ ਇੱਕੋ ਮਕਸਦ ਆ ਕੈਪਟਨ ਸਾਹਿਬ ਤਾਂ ਹੀ ਕੀ ਭਾਈ ਜਿਨ੍ਹਾਂ ਨੇ ਠੀਕ ਕਰਾਣਾ ਚਾਹ ਕਰਾਣਾ ਚਾਹ ਠੀਕ ਹੈ ਨਾ ਸੀ ਸਰਕਾਰ ਲਾਉਣਾ ਚਲੋ ਮੈਂ ਥੋੜਾ ਬ੍ਰੇਕ ਲੈ ਲਵਾਂ ਸਰ ਆਖਰੀ ਹਿੱਸੇ ਵਿੱਚ ਵਾਪਸ ਆਉਂਗਾ ਇੱਕ ਸਵਾਲ ਹੋਰ ਲਾਉਂਗਾ ਸਰ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੇ ਏਜੰਡਾ ਕੀ ਹੈਗਾ ਸਰਕਾਰ ਡਿੱਗਣੀ ਜਾਂ ਕੈਪਟਨ ਲਾਉਣਾ ਅਸੀਂ ਏਜੰਡੇ ਤੇ ਗੱਲ ਕਰ ਰਹੇ ਹਾਂ ਏਜੰਡਾ ਹੈ ਕੀ ਹੈ ਏਜੰਡਾ ਕੀ ਬੇਅਦਬੀ ਦੇ ਮੁੱਦੇ ਦੇ ਉੱਤੇ ਗੋਲੀਕਾਂਡ ਦੇ ਮੁੱਦੇ ਉੱਤੇ ਇਨਸਾਫ ਦਿਵਾਉਣਾ ਜਾਂ ਸਰਕਾਰ ਡਿੱਗਣੀ ਆ ਜਾਂ ਕੈਪਟਨ ਲਾਉਣਾ ਸਰਕਾਰ ਡਿੱਗਣੀ ਸੌਖੀ ਨਹੀਂ ਹੈਗੀ ਕੈਪਟਨ ਲਾਉਣਾ ਸੌਖਾ ਨਹੀਂ ਹੈਗਾ ਹਾਈਕਮਾਨ ਤੱਕ ਚੱਲਦੀ ਕਿੰਨੀ ਹੈਗੀ ਆ ਹਾਈਕਮਾਨ ਬੁਲਾਉਂਦੀ ਕਿਨੂੰ ਹੈਗੀ ਆ ਬਹੁਤ ਸਾਰੇ ਸਵਾਲ ਹੈ ਪਰ ਪੰਜਾਬ ਦੇ ਸਵਾਲ ਬਹੁਤ ਸਾਰੇ ਆ ਪੰਜਾਬ ਦੇ ਮੁੱਦੇ ਪਾਸੇ ਆ ਚਿਹਰੇ ਅੱਗੇ ਆ ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਸਰਕਾਰ ਡਿੱਗਣੀ ਜਾਂ ਕੈਪਟਨ ਲਾਉਣਾ ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਪੰਜਾਬ 'ਚ ਕਾਂਗਰਸ ਅਤੇ ਕੈਪਟਨ ਸਰਕਾਰ ਦਾ ਅਸਲ 'ਚ ਸੰਕਟ ਕੀ ਹੈ ਮਾਲੀ ਸਾਹਿਬ ਮੈਂ ਨਹੀਂ ਚਾਹੁੰਦਾ ਕਿ ਕੋਈ ਕਨਫਿਊਜ਼ ਹੋਵੇ ਨਾ ਮੈਂ ਹੋਵਾਂ ਨਾ ਤੁਸੀਂ ਹੋਵੋ ਨਾ ਸਾਡੇ ਦਰਸ਼ਕ ਕਨਫਿਊਜ਼ ਹੋਣ ਮਾਲੀ ਸਾਹਿਬ ਇੱਕ ਚੀਜ਼ ਮੈਨੂੰ ਬੜੀ ਸਾਫ਼ ਚਾਹੀਦੀ ਤੁਹਾਡੇ ਤੋਂ ਕਿ ਪੰਜਾਬ ਕਾਂਗਰਸ ਦੇ ਵਿੱਚ ਕਿਹੜੇ ਧੜੇ ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਸਰ ਇੱਕ ਧੜਾ ਦੱਸ ਸਕਦੇ ਸਰ 2022 ਤੋਂ ਪਹਿਲਾਂ ਕਿਹੜਾ ਧੜਾ ਜਿਹਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਪੰਜਾਬ ਕਾਂਗਰਸ ਸਰਕਾਰ ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਆ ਧੜੇ ਕਿਹੜਾ ਕਿੱਥੇ ਅੱਜ ਕਿੱਥੇ ਆ ਕੱਲ ਨੂੰ ਕਿੱਥੇ ਆ ਮੈਨੂੰ ਇਹ ਅੰਦਰੂਨੀ ਧੜੇ ਬਾਰੇ ਬੰਦੀ ਬਾਰੇ ਨਹੀਂ ਪਤਾ ਪੰਜਾਬ ਸਰਕਾਰ ਦੀ ਕੈਪਟਨ ਅਗਵਾਈ ਵਾਲੀ ਸਰਕਾਰ ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਆ ਇਹ ਕਿੱਥੇ ਤੱਕ ਜਾਂਦੀ ਆ ਕਿੱਥੋਂ ਤੱਕ ਰੁਕਦੀ ਆ ਦੂਜੇ ਕੀ ਕਰਦੇ ਨੇ ਬਹੁਤ ਗੱਲਾਂ ਤੇ ਗੱਲ ਨਿਰਭਰ ਕਰਦੀ ਆ ਪਰ ਅੱਜ ਪੰਜਾਬ ਨੂੰ ਨਵੇਂ ਵਿਚਾਰ ਦੀ ਨਵੇਂ ਏਜੰਡੇ ਦੀ ਲੋੜ ਆ ਕੱਲਾ ਜੇ ਤੁਸੀਂ ਨਵੀਆਂ ਸ਼ਖਸੀਅਤਾਂ ਕਹੋਗੇ ਉਹਦੇ ਨਾਲ ਮਸਲੇ ਹੱਲ ਨਹੀਂ ਹੋਣੇ ਜੋ ਗਰਗ ਸਾਹਿਬ ਨੇ ਕਿਹਾ ਮੈਂ ਤਾਂ ਕਦੇ ਵੀ ਸ਼ਖਸੀਅਤ ਦੀ ਵਕਾਲਤ ਨਹੀਂ ਕੀਤੀ ਜਿਹੜੇ ਵਿਚਾਰ ਤੇ ਖੜ ਕੇ ਕੋਈ ਲੜਦਾ ਉਹਨੂੰ ਜਿੱਤ ਤੱਕ ਪਹੁੰਚਾਉਂਦਾ ਉਹਦੀ ਸਮਰੱਥਾ ਵੀ ਆ ਜਾਂਦੀ ਆ ਤੇ ਦ੍ਰਿੜਤਾ ਵੀ ਆ ਜਾਂਦੀ ਆ ਸੋ ਇਸ ਕਰਕੇ ਪੰਜਾਬ ਨੂੰ ਨਵੇਂ ਏਜੰਡੇ ਦੀ ਲੋੜ ਆ ਹੁਣ ਇੱਕ ਨਵੀਂ ਪਾਰਟੀ ਦੋ ਤਾਂ ਸਿੱਧੀਆਂ ਨਵੀਆਂ ਪਾਰਟੀਆਂ ਆ ਰਹੀਆਂ ਨੇ ਜਿਹੜੇ ਕਹਿੰਦੇ 117 ਬੰਦੇ ਚੰਗੇ ਚੁਣ ਲਓ ਹੁਣ ਇਹ ਥੋੜਾ ਵੀ ਬੰਦੇ ਆਮ ਆਦਮੀ ਪਾਰਟੀ 'ਚ ਚੰਗੇ ਹੈ ਨਹੀਂ ਜਾਂ ਕਾਂਗਰਸ ਚੰਗੇ ਹੈ ਨਹੀਂ ਜਾਂ ਬਾਦਲ ਦਲ 'ਚ ਚੰਗੇ ਹੈ ਨਹੀਂ ਉਹ ਬੰਦੇ ਤਾਂ ਚੰਗੇ ਹੁੰਦੇ ਨੇ
ਤੁਹਾਡਾ ਓਵਰਆਲ ਸਿਸਟਮ ਕੀ ਆ, ਵਿਚਾਰ ਪ੍ਰਬੰਧ ਕੀ ਆ, ਨੀਤੀਆਂ ਪਾਲਸੀਆਂ ਕੀ ਨੇ? ਉਹ ਚੰਗਿਆਂ ਨੂੰ ਹੋਰ ਚੰਗੇ ਬਣਾ ਦਿੰਦੀਆਂ, ਮੰਦਿਆਂ ਨੂੰ ਸੁਧਾਰ ਲੈਂਦੀਆਂ, ਤੇ ਨਹੀਂ ਰਾਣਾ ਜੀ ਨੇ ਤਾਂ ਗੱਲ, ਰਾਣਾ ਜੀ ਤਾਂ ਅੱਜ ਕੈਪਟਨ ਵਿਰੋਧੀ ਤੁਹਾਡੇ ਦੇ ਨੁਮਾਇੰਦੇ ਵਜੋਂ ਬੋਲ ਰਹੇ ਨੇ, ਸਰਕਾਰ ਦੇ ਜਾਂ ਕਾਂਗਰਸ ਦੇ ਨੁਮਾਇੰਦੇ ਵਜੋਂ ਤਾਂ ਇਹ ਨਹੀਂ ਬੋਲ ਰਹੇ, ਫਿਰ ਨਹੀਂ ਤਾਂ ਫਿਰ ਇਹੀ ਗੱਲ ਹੋ ਜੂਗੀ। ਹਾਂਜੀ ਸਾਹਿਬ ਗੱਲ ਸੁਣੋ, ਮੇਰੀ ਇੱਕ ਗੱਲ, ਇੱਕ ਤੁਸੀਂ ਮੈਨੂੰ ਗੱਲ ਦੱਸ ਦਿਓ ਕੀ ਇਸ ਮੁਲਕ ਦੇ ਵਿੱਚ ਵਿਚਾਰਾਂ ਦੀ ਆਜ਼ਾਦੀ ਨਹੀਂ ਹੈ? ਆਪਦੀ ਪਾਰਟੀ ਦੇ ਵਿੱਚ ਰਹਿ ਕੇ ਜੇ ਸਿਸਟਮ ਦੇ ਅਗੇਂਸਟ ਬੰਦਾ ਬੋਲਦਾ ਉਹ ਵਿਰੋਧੀ ਹੋ ਜਾਂਦਾ? ਜੇ ਕੈਪਟਨ ਸਾਹਿਬ ਨੂੰ ਅੱਜ ਗੱਲ ਕਹਿ ਦਿੱਤੀ ਜਿੰਨੀ ਕਹੇਗੀ ਆ ਓਨੀ ਹੋਰ ਕਿਸੇ ਪਾਰਟੀ ਚ ਹੈ ਨੀ। ਮੈਂ ਕਹਿੰਦਾ ਅਕਾਲੀ ਦਲ ਆ, ਅਕਾਲੀ ਦਲ ਚ ਨਾਲ ਦੀ ਨਾਲੇ ਧੜਾ ਬਣ ਜਾਂਦਾ। ਹੁਣ ਇਹ ਵੀ ਇੱਕ ਸਮਾਜ ਆ, ਅਕਾਲੀ ਦਲ ਦੇ ਅੰਦਰ ਵੀ ਸਮਾਜ ਆ। ਠੀਕ ਕਰਾਣਾ ਚੱਲ, ਇੱਕ ਮਿੰਟ ਪਲੀਜ਼, ਇੱਕ ਮਿੰਟ ਚੱਲ ਟਾਂਡਾ ਸਾਹਿਬ, ਮਿੰਟ ਕੇਪੀ ਸਾਹਿਬ। ਹਾਂ, ਇੱਕ ਪਾਸੇ ਤੁਸੀਂ ਗੱਲ ਵਿਚਾਰਾਂ ਦੀ ਕੀਤੀ ਆ ਵੀ ਵਿਚਾਰ ਚੰਗੇ ਆਉਣੇ ਚਾਹੀਦੇ ਆ, ਜੇ ਵਿਚਾਰ ਚੰਗੇ ਆ ਰਹੇ ਆ ਤਾਂ ਆਪਾਂ ਇਸ ਚੀਜ਼ ਨਾਲ ਨਾ ਕਰੀਏ ਕਿ ਉਹਦਾ ਵਿਰੋਧੀ ਆ, ਉਹਦਾ ਵਿਰੋਧੀ ਆ। ਚਲੋ ਆਪਾਂ ਫਿਰ ਰਾਣਾ ਚੱਲ ਥੋੜਾ ਸਿੱਧਾ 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 ਸਾਫ਼ ਕਰ ਲਈਏ ਨਾ ਆਪਾਂ ਗੱਲ, ਵਿਚਾਰ ਚੰਗੇ ਵਾਲਾ ਚਿਹਰਾ ਕਿਹੜਾ ਹੈ ਕਾਂਗਰਸ ਦੇ ਵਿੱਚ? ਮੇਰੀ ਕੇਪੀ ਸਾਹਿਬ, ਮੈਂ ਤਾਂ ਅੱਜ ਇਹ ਗੱਲ ਕਹਿਣਾ, ਜਿਹੜਾ ਬੰਦਾ ਪੰਜਾਬ ਦੇ ਵਿੱਚ ਅੱਜ ਸਰਕਾਰ ਤੇ ਰਹਿ ਕੇ ਪੰਜਾਬ ਦੇ ਭਲੇ ਦੀ ਗੱਲ ਕਰਦਾ, ਚਾਹੇ ਉਹ ਸੁਖਜਿੰਦਰ ਰੰਧਾਵਾ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ, ਚਾਹੇ ਉਹ ਚੰਨੀ ਆ, ਤੇ ਚਾਹੇ ਉਹ ਨਵਜੋਤ ਸਿੰਘ ਸਿੱਧੂ ਆ, ਸਾਡੇ ਲਈ ਪੰਜੇ ਚਿਹਰੇ ਹੈਗੇ ਆ ਜਿਹੜੇ ਅੱਜ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਆ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਆ, ਤੇ ਸਭ ਤੋਂ ਵੱਡੀ ਕਾਂਗਰਸ ਪਾਰਟੀ ਨੂੰ ਬਚਾਉਣ ਦੀ ਗੱਲ। ਰਾਣਾ ਚੱਲ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਮੇਰੀ ਹਾਈਕਮਾਨ ਤੱਕ ਪਹੁੰਚਿਆ, ਬਾਕੀ ਜਿਹਨਾਂ ਤੁਸੀਂ ਰੰਧਾਵਾ, ਚੰਨੀ, ਨਵਜੋਤ ਸਿੰਘ ਸਿੱਧੂ ਸਾਰਿਆਂ ਦਾ ਜ਼ਿਕਰ ਕਰਦੇ ਪਏ ਹੋ, ਸਰ ਕੁਝ ਕੈਬਨਿਟ ਵਿੱਚ ਰਹੇ ਆ, ਕੁਝ ਕੈਬਨਿਟ ਵਿੱਚ ਹੈਗੇ ਆ, ਇਹਦਾ ਮਤਲਬ ਉਹਨਾਂ ਦੀ ਚੱਲਦੀ ਨਹੀਂ ਨਾ? ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਲਾਉਣਾ ਹੀ ਆ ਨਾ, ਮਸਲਾ ਹੀ ਹੈ ਨਾ? ਜੇ ਗੱਲ ਉਸ ਹਿਸਾਬ ਨਾਲ ਤੁਸੀਂ ਕੈਡਰ ਦੀ ਗੱਲ ਕਰਦੇ ਹੋ ਨਾ, ਮੈਂ ਸਮਝਦਾ ਪੰਜਾਬ ਦੀ ਨੁਮਾਇੰਦਗੀ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਕਰ ਸਕਦਾ ਉਹ ਪ੍ਰਤਾਪ ਸਿੰਘ ਬਾਜਵਾ ਕਰ ਸਕਦਾ, ਕਿਉਂਕਿ 10 ਸਾਲ ਮੇਰੀ ਹੁਣ ਪੂਰੀ ਕਰ ਲਾ, ਕਿਉਂਕਿ ਪਿਛਲੇ 10 ਸਾਲਾਂ ਦੇ ਜਦੋਂ ਪਾਰਟੀ ਪ੍ਰਧਾਨ ਰਹੇ, ਪਾਰਟੀ ਦਾ ਕੈਡਰ ਜਮਾ ਖਤਮ ਹੋ ਚੁੱਕਿਆ ਸੀ, ਨਿਰਾਸ਼ ਹੋ ਚੁੱਕਿਆ ਸੀ, ਉਸ ਸਮੇਂ ਬਾਦਲਾਂ ਨਾਲ ਲੜਾਈ ਲੜ ਕੇ ਟਾਂਡਾ ਸਾਹਿਬ, ਤੁਹਾਡੀ ਪਾਰਟੀ ਬਾਰੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਤੁਹਾਡੀ ਪਾਰਟੀ ਦੇ ਵਿੱਚ ਅੰਦਰੂਨੀ ਡੈਮੋਕ੍ਰੇਸੀ ਦੇ ਵਿਚਾਲੇ ਕੁਝ ਆਵਾਜ਼ ਬੁਲੰਦ ਕਰਦਾ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਤੇ ਉਹ ਇੱਕ ਨਵੀਂ ਪਾਰਟੀ ਬਣਾ ਲੈਂਦਾ? ਟਾਂਡਾ ਸਾਹਿਬ, ਤੁਸੀਂ ਬਾਕੀ ਦੀਆਂ ਸਮੱਸਿਆਵਾਂ 'ਚ ਕਿਉਂ ਪਏ ਹੋ? ਆਪਦੀ ਪਾਰਟੀ ਸਾਂਭ ਲਓ ਟਾਂਡਾ ਸਾਹਿਬ। ਪਾਰਟੀ 'ਚ ਲੋੜ ਨਹੀਂ, ਸਾਡੀ ਪਾਰਟੀ 'ਚ ਅੰਦਰੂਨੀ ਜਮਹੂਰੀਅਤ ਵੀ ਹੈ, ਸਾਡੀ ਪਾਰਟੀ ਖੁਸ਼ਹਾਲ ਵੀ ਹੈ। ਜੇ ਕਿਸੇ ਬੰਦੇ ਦੀਆਂ ਐਂਬੀਸ਼ਨਸ ਪੂਰੀਆਂ ਨਹੀਂ ਹੋ ਸਕਦੀਆਂ, ਉਹਦੀਆਂ ਕੋਈ ਹੋਰ ਪੂਰੀ ਨਹੀਂ ਕਰ ਸਕਦਾ। ਸਿੱਧੂ ਸਾਹਿਬ ਦੀ ਐਂਬੀਸ਼ਨਸ ਦੀ ਲੜਾਈ ਹੈ, ਮੈਂ ਮੁਤਫਿਕ ਨਹੀਂ ਮੰਨ ਸਕਦਾ। ਇਹ ਸਿਰਫ ਤੇ ਸਿਰਫ ਉਹਨਾਂ ਦੀ ਇੰਡੀਵਿਜੁਅਲ ਐਂਬੀਸ਼ਨ ਹੈ। ਸਿੱਧੂ ਸਾਹਿਬ ਦਾ ਅੱਜ ਤੱਕ ਕੋਈ ਪੋਲੀਟੀਕਲ ਆਈਡੀਓਲੋਜੀ ਨਹੀਂ ਰਹੀ। ਉਹ ਬੀਜੇਪੀ 'ਚ ਐਕਸਟ੍ਰੀਮ ਰਾਈਟਸ 'ਚ ਰਹੇ, ਉਹ ਬੈਂਸ ਭਰਾਵਾਂ ਨਾਲ ਜੁੜਨ ਨੂੰ ਵੀ ਤਿਆਰ ਸੀ, ਉਹ ਆਮ ਆਦਮੀ ਪਾਰਟੀ 'ਚ ਵੀ ਆਉਣ ਨੂੰ ਤਿਆਰ ਸੀ। ਆਮ ਆਦਮੀ ਨੇ ਉਹਨਾਂ ਨੂੰ ਮੁੱਖ ਮੰਤਰੀ ਪਦ ਤੋਂ ਜਵਾਬ ਦੇ ਦਿੱਤਾ, ਕੇਜਰੀਵਾਲ ਜੀ ਕਹਿੰਦੇ 19 ਦੇ ਬਾਅਦ ਦਊ, ਪਹਿਲਾਂ ਮੈਂ ਬਣਨਾ। ਉਹ ਲੜਾਈ ਆਈ ਤਾਂ ਕਾਂਗਰਸ 'ਚ ਆ ਗਏ। ਹੁਣ ਕਾਂਗਰਸ ਇਹਨਾਂ ਨੂੰ ਡਿਪਟੀ ਸੀਐਮ ਬਣਾ ਦਿੰਦੀ ਤੇ ਨਾਲ ਬੈਠੇ ਹੁੰਦੇ ਕੈਪਟਨ ਸਾਹਿਬ ਤੇ ਕੋਈ ਲੜਾਈ ਨਹੀਂ ਸੀ। ਤੇ ਹੁਣ ਜਿੱਦੀ ਗੱਲਾਂ ਕਰਦੇ ਆ ਕਿ ਮੁੱਦੇ ਦੀਆਂ ਗੱਲਾਂ, ਪੂਰੀ ਇਲੈਕਸ਼ਨ ਕਿਸ ਮੁੱਦੇ ਤੇ ਲੜੀ ਆਮ ਆਦਮੀ ਪਾਰਟੀ ਨੇ? ਬੇਅਦਬੀ। ਕਾਂਗਰਸ ਨੇ ਕਿਸੇ ਦੇ ਲੜੀ? ਬੇਅਦਬੀ। ਤੇ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਬਣਾ ਦਿੱਤਾ, ਤੁਸੀਂ ਇਕੱਠੇ ਕਿਉਂ ਨਹੀਂ ਰਹੇ? ਤੁਸੀਂ ਕਿਉਂ ਆਪਸ 'ਚ ਇੰਨੇ ਲੜੇ? ਵਜ੍ਹਾ ਕੀ ਹੈ ਦੱਸੋ? ਅੱਜ ਵੀ ਤੁਸੀਂ ਇਕੱਠੇ ਨਹੀਂ ਹੋ, ਅੱਜ ਵੀ ਤੁਸੀਂ ਇੱਕ ਦੂਜੇ ਨੂੰ। ਟਾਂਡਾ ਸਾਹਿਬ, ਸਰ ਤੁਸੀਂ ਪਾਰਟੀ ਦਾ ਦੂਜੇ ਤੇ ਤੱਜ ਕੱਸ ਨੇ ਸੌਖੇ ਆਪਣੇ ਵੱਲ ਉਂਗਲੀ ਕਰਕੇ ਝਾਕਣਾ। ਠੀਕ ਟਾਂਡਾ ਸਾਹਿਬ, ਤੁਸੀਂ 2022 ਵਿੱਚ ਕਿਹੜਾ ਏਜੰਡਾ ਲੈ ਕੇ ਜਾ ਰਹੇ ਹੋ ਪੰਜਾਬ ਵਿੱਚ ਅਕਾਲੀ ਦਲ ਵੱਲੋਂ? ਡਿਵੈਲਪਮੈਂਟ। ਓਕੇ, ਇਸ ਇੱਕ ਪੰਜਾਬ ਚ ਅੱਜ 10-3 ਪ੍ਰੋਜੈਕਟ ਕਿਹੜਾ ਕਾਂਗਰਸ ਨੇ ਸ਼ੁਰੂ ਕੀਤਾ ਹੈ?
ਈਚ ਐਂਡ ਐਵਰੀ ਪ੍ਰੋਜੈਕਟ ਇਨੀਸ਼ੀਏਟਿਡ ਅਕਾਲੀ ਦਲ ਦਾ ਠੀਕ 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 ਸੁਧਾਰ ਨਹੀਂ ਪੰਜਾਬ ਚ ਡਿਵੈਲਪਮੈਂਟ ਲੈ ਕੇ ਜਾਣਾ ਠੀਕ ਹੈ ਹੈਲਥ ਦੀਆਂ ਗੱਲਾਂ ਪਹਿਲੀ ਦੀਆਂ ਹੈਲਥ ਸਰਵਿਸ ਸਿਸਟਮ ਐਕਸਪੋਜ਼ ਠੀਕ ਠੀਕ ਹੈ ਸਰ ਠੀਕ ਆਪ ਮੁੱਖ ਵਿਰੋਧੀ ਧਿਰ ਬਣਾਇਆ ਗਿਆ ਸੀਗਾ ਸਰ ਤੁਸੀਂ ਦੂਜੀਆਂ ਪਾਰਟੀਆਂ ਚ ਝਾਕ ਕੇ ਕੀ ਲੈਣਾ ਆਪਦੀ ਪਾਰਟੀ ਸਾਹਿਬ ਨੂੰ ਨੀਲ ਗਰਗ ਸਾਹਿਬ ਤੁਸੀਂ ਬੜੇ ਧੜੇ ਕੱਢ ਲਏ ਜੀ ਦੇਖੋ ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਹੈਗਾ ਉਹ ਕਰਪਸ਼ਨ ਫਰੀ ਪੋਲਿਟਿਕਸ ਹੈਗਾ ਠੀਕ ਹੈ ਨਾ ਹੋ ਇਹ ਬਿਲਕੁਲ ਤੁਹਾਡੀ ਗੱਲ ਮੈਂ ਮੰਨ ਸਕਦਾ ਅਸੀਂ 20 ਜਿੱਤੇ ਸੀ 20 ਇਕੱਠੇ ਨਹੀਂ ਰਹੇ ਕੁਛ ਲੋਕਾਂ ਦੀਆਂ ਆਪਣੀਆਂ ਅੰਬੀਸ਼ਨ ਸੀ ਜਾਂ ਇਹਨਾਂ ਦੇ ਟ੍ਰੈਪ ਚ ਆ ਗਏ ਉਹ ਚਲੇ ਗਏ ਲੇਕਿਨ ਜੋ ਬਾਕੀ ਬਚੇ ਉਹ ਅੱਜ ਵੀ ਇੱਥੇ ਹੈ ਔਰ ਮੈਂ ਮਾਣ ਨਾਲ ਕਹਿ ਸਕਦਾ ਇਹਨਾਂ 4.5 ਸਾਲ ਦੇ ਵਿੱਚ ਕਿਸੇ ਵੀ MLA ਦੇ ਵੱਲ ਪੰਜਾਬ ਦੇ ਵੱਲ ਕੋਈ ਉਂਗਲ ਨਹੀਂ ਕਰ ਸਕਿਆ ਜਿੱਥੋਂ ਤੱਕ ਹਾਂਡਾ ਸਾਹਿਬ ਦਾ ਸਵਾਲ ਆ ਇਹ ਕਹਿੰਦੇ ਅਸੀਂ ਡਿਵੈਲਪਮੈਂਟ ਦਾ ਯਾਨੀ ਕਿ ਮਾਡਲ ਜਾਂ ਲੈ ਕੇ ਆਵਾਂਗੇ ਲੋਕਾਂ ਚ ਇਹ ਉਹੀ ਡਿਵੈਲਪਮੈਂਟ ਦਾ ਮਾਡਲ ਹੈ ਨਾ ਜਿਹਨੇ ਪੰਜਾਬ ਨੂੰ ਨਸ਼ਿਆਂ ਚ ਧੱਕਤਾ ਇਹੋ ਹੀ ਡਿਵੈਲਪਮੈਂਟ ਦਾ ਮਾਡਲ ਹੈ ਨਾ ਜਿਹਨੇ ਪੰਜਾਬ ਦੇ ਵਿੱਚ ਰੇਤ ਮਾਫੀਆ ਬਜਰੀ ਮਾਫੀਆ ਟਰਾਂਸਪੋਰਟ ਮਾਫੀਆ ਬਿਜਲੀ ਮਾਫੀਆ ਨਸ਼ਾ ਮਾਫੀਆ ਪੈਦਾ ਕੀਤਾ ਤੇ ਤੁਸੀਂ ਉਸੇ ਜਿਹੜੀ ਡਿਵੈਲਪਮੈਂਟ ਮਾਡਲ ਦੀ ਗੱਲ ਕਰ ਰਹੇ ਹੋ ਇਹ ਜਿਹੜਾ ਸਭ ਤੋਂ ਵੱਧ ਕਰਜ਼ਾ ਜਿਹੜਾ ਪੰਜਾਬ ਨੂੰ ਕਰਜ਼ਾਈ ਕੀਤਾ ਪੰਜਾਬ ਦੀ ਜਵਾਨੀ ਨੂੰ ਰੋਲਿਆ ਜਾਂ ਪੰਜਾਬ ਦੀ ਕਿਸਾਨੀ ਨੂੰ ਰੋਲਿਆ ਤੁਸੀਂ ਸ਼ੁਰੂ ਕੀਤਾ ਸੀ ਔਰ ਕਿੱਥੇ ਆਏਗਾ ਕਾਂਗਰਸ ਉਸ ਨੂੰ ਨੀਲਗਰ ਸਾਹਿਬ ਉਹ ਤੁਹਾਡੇ ਸਵਾਲ ਨੀਲਗਰ ਸਾਹਿਬ ਤੁਹਾਡੇ ਸਵਾਲ ਦਾ ਇੱਕ ਹੀ ਜਵਾਬ ਦਿੰਦੇ ਆ ਵੀ ਜੇ ਤੁਸੀਂ ਡਰੱਗ ਮਾਫੀਆ ਦਾ ਸਵਾਲ ਕੀਤਾ ਸੀ ਫਿਰ ਮਾਫੀ ਕਿਉਂ ਮੰਗ ਲਈ ਉਹ ਤਾਂ ਇੱਕੋ ਸਵਾਲ ਖੜਾ ਕਰਦੇ ਤੁਹਾਡੇ ਬਾਰੇ ਦਿੰਦੇ ਹੋ ਅਸੀਂ ਮਾਫੀ ਇਸ ਕਰਕੇ ਮੰਗ ਲਈ ਜਦੋਂ ਅਸੀਂ ਦੇਖਿਆ ਜਿਨ੍ਹਾਂ ਦੇ ਕੋਲੇ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਜਾਂ ਜਿਨ੍ਹਾਂ ਨੇ ਐਕਸ਼ਨ ਲੈਣਾ ਇਹ ਤੇ ਆਪਸ ਦੇ ਵਿੱਚ ਮਿਲੇ ਹੋਏ ਨੇ ਇਹੀ ਤਾਂ ਕਾਰਨ ਹੈ ਕਿ ਅੱਜ 4.5 ਸਾਲ ਹੋਣ ਨੂੰ ਆ ਗਏ ਉਹ ਜਿਹੜੀਆਂ ਫਾਈਲਾਂ ਸੀ ਉਹ ਅੱਜ ਵੀ ਜਾਨੀ ਕਿ ਹਾਈਕੋਰਟ ਦੇ ਵਿੱਚ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਮਿਲੇ ਹੋਏ ਆ ਤੇ ਇਸ ਨੈਕਸਸ ਨੂੰ ਆਮ ਆਦਮੀ ਪਾਰਟੀ ਵੀ ਨਹੀਂ ਤੋੜ ਸਕਦੀ ਇਹੀ ਕਹਿ ਸਕਦੇ ਹਾਂ ਅਸੀਂ ਇਸ ਨੈਕਸਸ ਦੀ ਗੱਲ ਸੁਣ ਲਓ ਸਰ ਮੈਨੂੰ ਬਿਲਕੁਲ ਜਵਾਬ ਦੇ ਦਿੰਦੇ ਹੋ ਇਸ ਨੈਕਸਸ ਨੂੰ ਬਿਲਕੁਲ ਜਦੋਂ ਪੰਜਾਬ ਦੇ ਲੋਕਾਂ ਨੇ ਸਾਨੂੰ ਭਰੋਸਾ ਦੇ ਕੇ ਸਾਨੂੰ ਇਸ ਸਰਕਾਰ ਦੇ ਵਿੱਚ ਬਣਾਇਆ 2022 ਦੇ ਵਿੱਚ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਵੀ ਅਸੀਂ ਦੇਵਾਂਗੇ ਔਰ ਇਹ ਜਿਹੜੇ ਨਸ਼ੇ ਜਿਹੜੇ ਕਿ ਨਸ਼ੇ ਦੇ ਸੌਦਾਗਰ ਸੀ ਇਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਅਸੀਂ ਡੱਕਾਂਗੇ ਇਹ ਕੈਪਟਨ ਦੇ ਕਾਂਗਰਸ ਦੇ ਵਿੱਚ ਦਮ ਨਹੀਂ ਹੈਗਾ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਔਰ ਮੈਂ ਇੱਕ ਆਖਰੀ ਗੱਲ ਕਹਿ ਦਿਆਂ ਕਾਂਗਰਸ ਦਾ ਏਜੰਡਾ ਕੁਝ ਹੋਰ ਹੋ ਸਕਦਾ ਅਕਾਲੀ ਦਲ ਦਾ ਏਜੰਡਾ ਕੁਝ ਹੋਰ ਹੋ ਸਕਦਾ ਔਰ ਪੰਜਾਬ ਦੇ ਲੋਕਾਂ ਦਾ ਇੱਕੋ ਇੱਕ ਏਜੰਡਾ ਹੈਗਾ ਕਿ ਇਸ ਕਰਪਟ ਸਿਸਟਮ ਦਾ ਜਿਹੜਾ ਜੂੜਾ ਹੈਗਾ ਕਿਵੇਂ ਕੱਟਿਆ ਜਾਵੇ ਮਾਲੀ ਸਾਹਿਬ ਪੰਜਾਬ ਦੇ ਕੋਲੇ ਸਰ ਹਮੇਸ਼ਾ ਖਲਾ ਰਹਿੰਦਾ ਇੱਕ ਤੀਜੀ ਧਿਰ ਦਾ ਤੀਜੀ ਧਿਰ ਉੱਠਦੀ ਹੈ ਸਰ ਜਦੋਂ ਇਲੈਕਸ਼ਨ ਦਾ ਰਿਜ਼ਲਟ ਸਾਡੇ ਸਾਹਮਣੇ ਆਉਂਦਾ ਤੀਜੀ ਧਿਰ ਦਿਖਦੀ ਕਿਤੇ ਨਹੀਂ ਗੀ ਮਾਲੀ ਸਾਹਿਬ ਹੁਣ ਖਲਾ ਹੈਗਾ ਜਾਂ ਉਸ ਖਲਾ ਦੇ ਵਿੱਚ ਆਲੇ ਸਿੱਧੂ ਬਾਜਵਾ ਆਪਾਂ ਕਰਦੇ ਰਹਾਂਗੇ ਖਲਾ ਨੂੰ ਆਪਾਂ ਆਉਣ ਹੀ ਨਹੀਂ ਦੇਵਾਂਗੇ ਨਾ ਖਲਾ ਦੀ ਗੱਲ ਹੋਊਗੀ ਦੇਖੋ ਪੰਜਾਬ ਦੇ ਵਿੱਚ ਬਿਲਕੁਲ ਖਲਾ ਪੰਜਾਬ ਦੇ ਵਿੱਚ ਬਦਲਵੀਂ ਸਿਆਸਤ ਦੀ ਲੋੜ ਆ ਬਦਲਵੇਂ ਵਿਚਾਰ ਪ੍ਰਬੰਧ ਦੀ ਲੋੜ ਆ ਬਦਲਵੀਂ ਕਾਰਜਸ਼ੈਲੀ ਦੀ ਲੋੜ ਆ ਜਿਹੜਾ ਸਿਆਸਤਦਾਨਾਂ ਦਾ ਅਫਸਰਸ਼ਾਹਾਂ ਦਾ ਮਾਇਆਧਾਰੀਆਂ ਦਾ ਗੱਠਜੋੜ ਆ ਉਹਨੂੰ ਤੋੜਨ ਦੀ ਲੋੜ ਆ ਉਸ ਤੋਂ ਵੱਡੀ ਗੱਲ ਜਿਹੜਾ ਅਸੀਂ ਕਹਿੰਦੇ ਪੰਜਾਬ ਦਾ ਅਰਥਚਾਰਾ ਤਬਾਹ ਹੋ ਗਿਆ ਜਿਹੜਾ ਭਾਰਤ ਦੇ ਵਿੱਚ ਫੈਡਰਲਿਜ਼ਮ ਤੇ ਡੈਮੋਕ੍ਰੇਸੀ ਇਹ ਆਪਸ ਦੇ ਵਿੱਚ ਜੁੜੇ ਹੋਏ ਨੇ ਤੁਸੀਂ ਰਾਜਾਂ ਤੋਂ ਸਾਰੇ ਅਧਿਕਾਰ ਖੋ ਕੇ ਰਾਜਾਂ ਨੂੰ ਤਾਂ ਨਗਰ ਪਾਲਿਕਾ ਤੋਂ ਵੀ ਹੇਠਾਂ ਸਿੱਟਤਾ ਠੀਕ GST ਟੈਕਸ ਇਕੱਠੇ ਕਰਨ ਦਾ ਤੁਹਾਡੇ ਕੋਲ ਅਧਿਕਾਰ ਨਹੀਂ ਸਿੱਖਿਆ ਦਾ ਮਹਿਕਮਾ ਤੁਹਾਡੇ ਕੋਲ ਨਹੀਂ ਪਾਣੀ ਦੀ ਮਾਲਕੀ ਤੁਹਾਡੇ ਕੋਲ ਨਹੀਂ ਤੁਹਾਡੇ ਕੋਲ ਹੈ ਕੀ ਕਰ ਕੀ ਦਿਓਗੇ ਤੁਸੀਂ ਮੋਦੀ ਦੇ ਰਹਿਮ ਤੇ ਹੋ ਕੇਂਦਰ ਸਰਕਾਰ ਮਾਲੀ ਸਾਹਿਬ ਮਿਸਟਰ ਚਹਿਲ ਨੇ ਸਪੋਰਟ ਕੀਤਾ ਪ੍ਰਤਾਪ ਸਿੰਘ ਬਾਜਵਾ ਨੂੰ ਤੁਸੀਂ ਸਪੋਰਟ ਕੀਤਾ ਨਵਜੋਤ ਸਿੰਘ ਸਿੱਧੂ ਤੇ ਪ੍ਰਗਟ ਸਿੰਘ ਨੂੰ ਸਰ ਜਦੋਂ ਸਾਰਾ ਕੁਝ ਕੇਂਦਰ ਕੋਲੇ ਆ ਸਰ ਇਹਦਾ ਮਤਲਬ ਪੰਜਾਬ ਦੇ ਕੋਲੇ ਕੋਈ ਲੀਡਰ ਨਹੀਂ ਹੈਗਾ ਜਿਹੜਾ ਕੇਂਦਰ ਤੋਂ ਪੰਜਾਬ ਦੇ ਲਈ ਉਹਦਾ ਹੱਕ ਹਾਸਲ ਕਰ ਸਕੇ ਮਾਲੀ ਸਾਹਿਬ ਬਿਲਕੁਲ ਮੈਂ ਬਿਲਕੁਲ ਤੁਹਾਡੀ ਗੱਲ ਸਾਫ਼ ਆ ਜਦੋਂ ਤੱਕ ਤੁਸੀਂ ਜਿਹੜਾ ਸੰਵਿਧਾਨ ਦੇ ਵਿੱਚ ਸਾਰੇ ਫੈਡਰਲ ਅੰਸ਼ ਖਤਮ ਕਰਤੇ ਰਾਜਾਂ ਤੋਂ ਤਾਕਤਾਂ ਖੋਲੀਆਂ ਜਦੋਂ ਤੱਕ ਫੈਡਰਲ ਸਿਆਸਤ ਫੈਡਰਲ ਢਾਂਚੇ ਦੀ ਲੜਾਈ ਨਹੀਂ ਹੁੰਦੀ ਜਦੋਂ ਤੱਕ ਪਾਕਿਸਤਾਨ ਨਾਲ ਅਮਨ ਸ਼ਾਂਤੀ ਤੇ ਖੁੱਲੇ ਵਪਾਰ ਦੀ ਗੱਲ ਨਹੀਂ ਹੁੰਦੀ ਜਦੋਂ ਤੱਕ ਸਾਡੇ ਸਾਰਾ ਜਿਹੜਾ ਡਿਵੈਲਪਮੈਂਟ ਦਾ ਪੈਟਰਨ ਆ ਇਹ ਨੇ ਜਿਹੜਾ ਪੰਜਾਬ ਨੂੰ ਜਿਹਨੂੰ ਆਪਾਂ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤੇ ਨੂੰ ਪੁੱਠਾ ਕਰਤਾ ਉੱਤਮ ਖੇਤੀ ਮੱਧਮ ਵਪਾਰ ਨੂੰ ਪੁੱਠਾ ਕਰਤਾ ਜਦੋਂ ਤੱਕ ਇਹ ਬਦਲਵਾਂ ਮਾਡਲ ਨਹੀਂ ਆਉਂਦਾ ਅਸੀਂ ਖੁਸ਼ਹਾਲੀ ਦੇ ਰਾਹ ਨਹੀਂ ਪੈ ਸਕਦੇ ਤੇ ਇਧਰਲੇ ਪਾਸੇ ਨੂੰ ਕੋਈ ਵੀ ਸਿਆਸੀ ਪਾਰਟੀ ਸੋਚਣ ਨੂੰ ਤਿਆਰ ਨਹੀਂ ਠੀਕ ਹੈ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਰਾਣਾ ਚਹਿਲ ਤੁਹਾਡਾ ਬਹੁਤ ਧੰਨਵਾਦ ਹਰੀਸ਼ ਰਾਏ ਟਾਂਡਾ ਤੁਹਾਡਾ ਬਹੁਤ ਧੰਨਵਾਦ ਨੀਲ ਗਰਗ ਤੁਹਾਡਾ ਬਹੁਤ ਧੰਨਵਾਦ ਪੰਜਾਬ ਦੇ ਵਿੱਚ ਸਰਕਾਰ ਨੂੰ ਡੇਕਣਾ ਜਾਂ ਕੈਪਟਨ ਲਾਉਣਾ ਇਹ ਏਜੰਡਾ ਕਿੰਦਾ ਹੈਗਾ ਕਿੰਦਾ ਨਹੀਂ ਹੈਗਾ ਡਿਬੇਟ ਸਭ ਕੁਝ ਸਾਫ਼ ਹੈ ਪਰ ਪੰਜਾਬ ਦਾ ਏਜੰਡਾ ਇੱਕ ਹੈ ਪੰਜਾਬ ਦਾ ਏਜੰਡਾ ਹੈ ਕਿ ਸੰਘੀ ਢਾਂਚੇ ਤਹਿਤ ਪੰਜਾਬ ਨੂੰ ਬਣਦੇ ਹੱਕ ਦੇਣੇ ਚਾਹੀਦੇ ਆ ਪੰਜਾਬ ਨੂੰ ਬਣਦੇ ਹੱਕ ਮਿਲਣੇ ਚਾਹੀਦੇ ਆ ਅਤੇ
ਜਿਹੜੀਆਂ ਤਾਕਤਾਂ ਪੰਜਾਬ ਦੇ ਖਿਲਾਫ ਚੱਲਦੀਆਂ ਉਹਨਾਂ ਤਾਕਤਾਂ ਦੇ ਖਿਲਾਫ ਖੜੇ ਹੋਣਾ ਚਾਹੀਦਾ, ਉਸ ਵਿਚਾਰ ਨੂੰ ਅੱਗੇ ਲਿਆਉਣਾ ਚਾਹੀਦਾ। ਪੰਜਾਬ ਦੇ ਵਿੱਚ ਵਪਾਰ ਜੇ ਚੰਗਾ ਹੋਊਗਾ, ਜੇ ਸਰਹੱਦਾਂ ਦੇ ਨਾਲ ਇਹ ਵਪਾਰ ਖੁੱਲ੍ਹੇਗਾ ਤਾਂ ਪੰਜਾਬ ਦੇ ਵਿੱਚ ਅਰਥਚਾਰਾ ਮਜ਼ਬੂਤ ਹੋਊਗਾ, ਪੰਜਾਬ ਤਾਂ ਹੀ ਮੁੜ ਤੋਂ ਖੁਸ਼ਹਾਲ ਹੋ ਸਕਦਾ। ਪਰ ਹੁਣ ਏਜੰਡਾ ਚੱਲਦਾ ਪਿਆ ਕਿ ਕਿਹਨੂੰ ਲਾਉਣਾ ਅਤੇ ਕਿਹਨੂੰ ਚੜਾਉਣਾ। ਪੰਜਾਬ ਦਾ ਏਜੰਡਾ ਇੱਕੋ ਹੈ ਕਿ ਪੰਜਾਬ ਨੂੰ ਵਾਪਸ ਲੀਹ 'ਤੇ ਕਿਵੇਂ ਲਿਆਉਣਾ। ਜਦੋਂ ਪੰਜਾਬ ਦੀ ਕੋਈ ਗੱਲ ਕਰੂਗਾ ਤਾਂ ਪੰਜਾਬ ਉਸੇ ਪਿੱਛੇ ਤੁਰੇਗਾ। ਬਹੁਤ ਨੂੰ